ਸਨਮਾਨਯੋਗ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮਿਸ਼ਨ ਕਾਲਜ ਵੱਲੋਂ ਐਸਐਮਸੀ ਗੁਰਮਤਿ ਕਲਾਸ USA ਵਿੱਚ ਆਪ ਸਾਰਿਆਂ ਨੂੰ ਜੀ ਆਇਆਂ। ਆਪ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ ਦੇ ਉੱਤੇ ਹੈ। ਆਪ ਜਾਣਦੇ ਹੋ, ਮੌਜੂਦਾ ਸਮੇਂ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ। ਇਹ ਸਮੱਸਿਆ ਕਿਉਂ ਹੁੰਦੀ ਹੈ? ਸਮੱਸਿਆ ਦੇ ਕੀ ਕਾਰਨ ਹਨ? ਸਮੱਸਿਆ ਨਾਲ ਕਿਵੇਂ ਨਜਿੱਠਿਆ ਜਾਵੇ? ਗੁਰਬਾਣੀ ਸਾਨੂੰ ਕੀ ਉਪਦੇਸ਼ ਕਰਦੀ ਹੈ? ਕੁਝ ਵਿਚਾਰਾਂ ਅੱਜ ਅਸੀਂ ਸਰਵਣ ਕਰ ਰਹੇ ਹਾਂ। ਵਿਚਾਰਾਂ ਦੀ ਸਾਂਝ ਕਰ ਰਹੇ ਹਨ ਭੈਣ ਜੀ ਗੁਰਚਰਨ ਕੌਰ ਜੀ, ਨਿਊ ਜਰਸੀ USA ਤੋਂ। ਬੇਨਤੀ ਕਰ ਰਿਹਾ ਹਾਂ ਭੈਣ ਜੀ, ਕਿਰਪਾ ਕਰੋ ਜੀ, ਅੱਜ ਦੇ ਡੋਮੈਸਟਿਕ ਵਾਇਲੈਂਸ ਦੇ ਉੱਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਮਾਨਯੋਗ ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ ਬਾਰੇ ਓਪਨ ਦਿਮਾਗ ਨਾਲ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰੀਏ ਤੇ ਕੁਝ ਹੱਲ ਸਿੱਖੀਏ। ਅਸੀਂ ਅਲੱਗ-ਅਲੱਗ ਥਾਵਾਂ ਤੇ ਪੈਦਾ ਹੋਏ ਪਲੇ, ਆਪਣੇ ਪਰਿਵਾਰਾਂ ਦੀਆਂ ਵੈਲਿਊਜ਼, ਸਮਾਜ ਦੀਆਂ ਵੈਲਿਊਜ਼, ਅਲੱਗ-ਅਲੱਗ ਧਾਰਨਾਵਾਂ, ਬਿਲੀਫਸ ਲੈ ਕੇ ਇਕੱਠੇ ਹੋਏ ਹਾਂ। ਕੀ ਤੁਸੀਂ ਸੋਚਦੇ ਹੋ ਕਿ ਕੁਝ ਪਰਿਵਾਰਕ ਰਿਸ਼ਤਿਆਂ ਵਿੱਚ ਹਿੰਸਾ ਜਾਇਜ਼ ਹੈ? ਜਿਵੇਂ ਕਿ ਜੇ ਪਾਰਟਨਰ ਅੱਗੋਂ ਬੋਲੇ, ਜਵਾਬ ਦੇਵੇ, ਸੱਸ ਸਹੁਰੇ ਦੀ ਸੇਵਾ ਨਾ ਕਰੇ। ਸਰੋਤਿਆਂ ਵਿੱਚ ਹੋ ਸਕਦਾ ਹੈ ਕਿੰਨਿਆਂ ਨੇ years ago ਪਾਰਟਨਰ ਵਿਰੁੱਧ ਹਿੰਸਾ ਵਰਤੀ ਹੋਵੇ ਕਿਉਂਕਿ ਉਹ ਐਕਸੈਪਟੇਬਲ ਸੀ। ਅਸੀਂ ਕਿੰਨਿਆਂ ਨੇ ਹਿੰਸਾ ਸਹਾਰੀ ਬੱਚਿਆਂ ਲਈ, ਪਰਿਵਾਰ ਇਕੱਠਾ ਰਹੇ ਇਸ ਲਈ। ਕਿੰਨਿਆਂ ਨੂੰ ਲੱਗਦਾ ਹੈ ਕਿਉਂਕਿ ਬੱਚਿਆਂ ਨੂੰ ਦੋਨੋਂ ਮਾਪੇ ਚਾਹੀਦੇ ਨੇ, ਸੋ ਥੋੜੀ ਬਹੁਤ ਹਿੰਸਾ ਚਲਦੀ ਏ। ਮੈਰਿਡ ਕਪਲ ਵਿੱਚ ਰੇਪ ਨਹੀਂ ਹੁੰਦਾ, ਜ਼ਬਰਦਸਤੀ ਚਲਦੀ ਹੈ ਬਿਕਾਜ਼ ਦੇ ਆਰ ਮੈਰਿਡ। ਜ਼ਰੂਰ ਵਾਈਫ ਉਕਸਾਉਂਦੀ ਹੋਣੀ ਹੈ, ਅੱਗੋਂ ਜੇ ਉਹ ਚੁੱਪ ਰਹੇ ਤਾਂ ਵਾਇਲੈਂਸ ਨਹੀਂ ਹੋਏਗੀ। ਔਰਤਾਂ ਫਿਜ਼ੂਲ ਖਰਚੀ ਕਰਦੀਆਂ ਨੇ, ਔਰਤਾਂ ਨੂੰ ਕੰਟਰੋਲ ਵਿੱਚ ਰੱਖਣਾ ਚਾਹੀਦਾ ਹੈ। ਆਓ ਵੇਖੀਏ ਡੋਮੈਸਟਿਕ ਵਾਇਲੈਂਸ ਹੈ ਕੀ। ਤੁਹਾਡੇ ਦਿਮਾਗ ਵਿੱਚ ਕੀ ਆਉਂਦਾ ਜਦੋਂ ਤੁਸੀਂ ਸੁਣਦੇ ਹੋ ਡੋਮੈਸਟਿਕ ਵਾਇਲੈਂਸ? ਇੱਕ ਸਲੈਪ, ਬਲੱਡੀ ਨੋਜ਼? Domestic violence is a huge preventable public health problem. An individual can be a victim of domestic violence even in the absence of physical injury. Central to domestic violence is an attempt in a relationship to establish and maintain power and control over the partner. पहले जो definition हुंदी सी, it was a pattern of आगे चलिए कि domestic violence can be physical, sexual, emotional, economic or psychological actions or threats of actions that influence another person. This includes any behaviors that intimidate, manipulate, humiliate, isolate, frighten, terrorize, coerce, threaten, blame, hurt, injure or wound someone. पर जस्टिस डिपार्टमेंट ने भी इन्ने केसेस ना होन, ਹੁਣ ਉਹ ਛੋਟੀ ਕਰ ਦਿੱਤੀ ਹੈ ਤੇ ਮੈਂ ਹੁਣ ਲਈਏ from National Center on Domestic Violence, ਉਹਨਾਂ ਦੀ definition. Domestic violence is the willful intimidation, physical assault, battery, sexual assault and or other abusive behavior as part of systematic pattern of power and control perpetrated by one intimate partner against another. What used to be referred to as domestic violence, ਹੁਣ ਉਹਨੂੰ intimate partner violence ਕਹਿੰਦੇ ਨੇ। Traditionally husband wife ਸੀ, ਹੁਣ people living together, people who are dating, same sex partners, that is included. ਕਈ ਲੋਕ family violence ਵਿੱਚ elder abuse ਤੇ child abuse ਵੀ include ਕਰਦੇ ਨੇ, but my focus is going to be intimate partner
वायलेंस पर माफ करना कन्वीनियंस ਲਈ ਮੈਂ ਉਹਨੂੰ ਡੋਮੈਸਟਿਕ ਵਾਇਲੈਂਸ ਜਾਂ ਫੈਮਿਲੀ ਵਾਇਲੈਂਸ ਕਹਾਂਗੀ ਤੇ ਅਬਿਊਜ਼ਰ ਨੂੰ ਬੈਟਰ ਟਰਮ ਵੀ ਯੂਜ਼ ਕਰਾਂਗੀ ਜ਼ਿਆਦਾ ਪ੍ਰੈਵਲੈਂਸ ਹੋਣ ਕਰਕੇ ਮੈਂ ਔਰਤਾਂ ਦੇ ਅਬਿਊਜ਼ ਦੀ ਜ਼ਿਆਦਾ ਗੱਲ ਕਰਾਂਗੀ Domestic violence affects millions of women. Halanki, 10% men are also get abused. Domestic violence kise umar, gender, social jat, area, education, आर्थिक class या race या boundaries which सीमित नहीं ਕਿਸੇ ਵੀ class, country, ਜਾਤ ਪੜ੍ਹੇ ਲਿਖਿਆਂ ਵਿੱਚ ਵੀ ਹੈ politicians, policemen, judges, movie actors, sports heroes, doctors, ਹਰ profession ਵਿੱਚ ਹੈ ਅੰਮ੍ਰਿਤਧਾਰੀ ਨਾਨ ਅੰਮ੍ਰਿਤਧਾਰੀ ਗੁਰਦੁਆਰੇ ਜਾਣ ਵਾਲੇ ਸਿੱਖ ਵੀ ਫੈਮਿਲੀ ਵਾਇਲੈਂਸ ਕਰਦੇ ਹਨ USA ਵਿੱਚ 29% husbands boyfriend domestic violence ਕਰਦੇ ਹਨ ਵੀਰ ਜੀ ਹਾਂਜੀ 18% women are raped and 4 million ਤੋਂ ਵੱਧ battered ਹਨ 2000 ਤੋਂ ਵੱਧ ਹਰ ਸਾਲ ਮੌਤ ਦੇ ਘਾਟ ਉਤਾਰ ਦਿੱਤੀਆਂ ਜਾਂਦੀਆਂ ਹਨ 15 ਤੋਂ 44 ਸਾਲ ਦੀ ਉਮਰ ਵਿੱਚ ਸਭ ਤੋਂ ਵੱਧ ਮਾਤਰਾ ਵਿੱਚ ਇੰਜਰੀ ਦਾ ਕਾਰਨ ਡੋਮੈਸਟਿਕ ਵਾਇਲੈਂਸ ਹੈ ਜਦੋਂ ਔਰਤਾਂ ਘਰ ਛੋੜਨ ਦੀ ਕੋਸ਼ਿਸ਼ ਕਰਦੀਆਂ ਹਨ ਤਾਂ ਕਈ ਮਾਰ ਦਿੱਤੀਆਂ ਜਾਂਦੀਆਂ ਹਨ ਐਸਟੀਮੇਟ ਹੈ ਕਿ USA ਵਿੱਚ 73% ਇੰਜਰੀ ਸਪੋਰਟ ਹੁੰਦੀਆਂ ਹਨ ਇੰਡੀਆ ਵਿੱਚ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਰਿਪੋਰਟਸ ਕਿ 28% ਔਰਤਾਂ ਫਿਜ਼ੀਕਲ 14 ਅਜੇ ਪਿਛਲੀ ਤੇ ਹੀ ਰਹੋ ਵੀਰ ਜੀ ਪਿਛਲੀ ਜਿੱਥੇ ਹਾਂਜੀ ਫਿਜ਼ੀਕਲ 28% physical, 14% emotional, 6% sexual violence. ਜੇ ਐਡ ਕਰੀਏ ਤੇ about 48%. ਮੈਂ 37% physical ਵੀ ਦੇਖਿਆ ਹੈ ਕੀ accurate ਹੈ I'm not sure. According to World Health Organization, 1 in 3 women experiences violence. During COVID-19 lockdown, ਪਹਿਲੇ week ਵਿੱਚ ਹੀ ਇੰਡੀਆ ਵਿੱਚ 53% cases ਹੋ ਗਏ ਧਿਆਨ ਦੇਣਾ ਇੰਡੀਆ ਵਿੱਚ 86% women never seek help and 77% don't mention incidents to anyone. In India, there are 3 laws for protecting women. Dowry Prohibition Act of 61, Act of 2005, Indian Penal Code 498A covers cruelty towards women by husband and in-laws. In Mumbai, in all suicide cases, police has to be called. Mate domestic violence howe. It is mandatory to investigate. ਜੇ USA ਵਿੱਚ 2000 ਦੇ ਕਰੀਬ ਮਾਰੀਆਂ ਜਾਂਦੀਆਂ ਹਨ ਤੇ ਇੰਡੀਆ ਵਿੱਚ ਕਿੰਨੀਆਂ ਮਾਰਦੇ ਹਨ ਕਿੰਨੀਆਂ ਸੁਸਾਈਡ ਕਰਦੀਆਂ ਹਨ ਤੇ ਲਾਪਤਾ ਹਨ I don't have numbers for India. There is a National Commission for Women, a government body to safeguard women and teach them how to file FIR. ਸਾਨੂੰ ਸਿਖਾਇਆ ਜਾਂਦਾ ਹੈ ਕਿ ਹੁਣ ਪਤੀ ਦਾ ਘਰ ਹੀ ਤੇਰਾ ਘਰ ਹੈ ਕਿੰਨੀਆਂ ਮਾਵਾਂ ਭਾਬੀਆਂ ਭਾਵੇਂ ਬੇਟੀ ਅਬਿਊਜ਼ਡ ਹੋਵੇ ਵਿਕਟਿਮ ਨੂੰ ਰੱਖਣ ਨੂੰ ਤਿਆਰ ਨਹੀਂ ਵਾਪਸ ਭੇਜ ਦਿੰਦੀਆਂ ਹਨ India is perceived as one of the world's most dangerous countries of sexual violence against women. Rape is the most common crime. Delhi as the unsafest city for women. Ajkal Manipur ਵਿੱਚ ਕਿੰਨੇ incidents ਹੋ ਰਹੇ I realize ਕਿ as stranger violence ਵੀ ਹੈ I just wanted to mention that ਕਿ India ਵਿੱਚ ਇੱਕ ਔਰਤ ਦੀ status value ਕੀ ਹੈ ਹੁਣ ਅਗਲੀ slide kinds of abuse wheel ਹੁਣ ਮੇਰੇ ਕੋਲ ਬਹੁਤ ਮਟੀਰੀਅਲ ਹੈ ਸੋ ਇੱਕ ਚੀਜ਼ ਤੇ ਨਹੀਂ ਮੈਂ ਪੜ੍ਹ ਪਾਵਾਂਗੀ but I do want to go over some of them. Besides physical abuse, domestic violence can be in the form of a psychological, economic, environmental, emotional, and sexual abuse. The abusive behavior of the abuser is geared towards maintaining power and control. ਇਹ ਤੁਸੀਂ ਯਾਦ ਰੱਖਣਾ Intimidation and denigrating remarks are made to maintain a state of fear in the abused partner. Abusive behavior may involve throwing objects, slamming doors, punching walls, screaming, isolating the person from friends and family,
not allowing the person to go out, not allowing the person to make phone calls or monitoring, listening in on the calls made. This can be terrifying. Verbal threats, putting the partner down, especially in public, stalking, harassment, blackmail, threats to kidnap children, etc. Threats to take children overseas are also a form of psychological abuse. Treating like a servant, always criticizing. Economic abuse could be preventing the victim from becoming self-sufficient, control access to bank account, ruining victim's credit, underreporting one's own income, preventing the victim from keeping a job or pursuing education. ਕਈ ਦੇ ਨੀਡਸ ਲਈ ਖਾਣੇ ਲਈ ਉਹਨਾਂ ਲਈ ਵੀ ਉਹਨੂੰ ਬੈਕ ਕਰਨਾ ਪੈਂਦਾ ਹੈ ਪੈਸੇ ਮੰਗਣ ਲਈ. Abuser may withhold documents like passport and other important documents and threaten to deport the victim or victim's family. Ajkal digital harassment both ho rahi hai, cyberbullying, stalking. Physical abuse may take the form of pushing, slapping, punching, kicking, pulling hair, choking, hitting, spitting, even homicide. It includes making threats with knives and other weapons. Sometimes the abuse may take the form of forcing the partner to consume alcohol or drugs. या ਉਹਦੀਆਂ ਕੋਈ ਦਵਾਈਆਂ ਉਹਨੂੰ ਨਹੀਂ ਦੇਣੀਆਂ. ਕਿੰਨੀ ਵਾਰੀ ਜ਼ਬਰਦਸਤੀ ਅਬੋਰਸ਼ਨ ਕਰਾ ਦਿੱਤੀ ਜਾਂਦੀ ਹੈ. ਵਾਈਫ ਨੂੰ ਪਨਿਸ਼ ਕਰਨ ਲਈ ਬਹੁਤ ਬੈਟਰਸ ਚਿਲਡਰਨ ਨੂੰ ਅਬਡਕਟ ਕਰਦੇ ਨੇ. USA ਵਿੱਚ ਉਸਨੂੰ ਐਂਬਰ ਅਲਰਟ ਕਹਿੰਦੇ ਨੇ. ਸਾਡੇ ਫੋਨ ਤੇ ਸਾਇਰਨ ਜਿਹਾ ਆ ਜਾਂਦਾ ਹੈ ਕਿ ਇਹੋ ਜਿਹੀ ਕਾਰ ਵਿੱਚ ਕੋਈ ਬੱਚਿਆਂ ਨੂੰ ਐਬਡਕਟ ਕਰਕੇ ਲੈ ਜਾ ਰਿਹਾ ਹੈ, ਜੇ ਤੁਸੀਂ ਦੇਖੋ ਤੇ ਰਿਪੋਰਟ ਕਰੋ. ਕਈ ਪੇਰੈਂਟਸ ਬਿਨਾਂ ਦੱਸੇ ਬੱਚੇ ਨੂੰ ਇੰਡੀਆ ਲੈ ਜਾਂਦੇ ਹੈ ਤੇ ਕੋਈ ਅਤਾ ਪਤਾ ਨਹੀਂ ਹੁੰਦਾ. In United States, estimated कि woman is assaulted or beaten every 9 seconds, primarily by intimate partner. It is further estimated that as many as 10 million children witness domestic violence. According to some sources, domestic violence occurs more frequently in Indian South Asian families. Cultural practices, beliefs are contributing factors. Long-standing oppression of women in South Asian cultures makes them more vulnerable. Men commit most domestic violence. However, men also sometimes are victims of domestic violence. Abused men are less likely to report. Shame, fear contribute to underreporting. 2 million ਤੋਂ ਵੱਧ ਬੱਚੇ USA ਵਿੱਚ abused ਹੁੰਦੇ ਹਨ. 20% sexually abused ਹੁੰਦੇ ਹਨ. ਫਾਦਰ ਭਾਵੇਂ ਬੱਚਿਆਂ ਨਾਲ ਚੰਗਾ ਸਲੂਕ ਕਰਦਾ ਹੋਵੇ ਪਰ ਸਾਥੀ ਨਾਲ ਹਿੰਸਾ ਕਰੇ, ਉਹ ਬੱਚੇ casualties ਨੇ, helplessly witnessing the abuse of their parent. Children exposed to domestic violence exhibit lifelong behavior and mental health problems. Problems at home, school, work. They experience aggression, depression, poor self-esteem, poor school performance, poor problem-solving skills. This is all according to National Child Traumatic Stress Network. ਅੱਜਕੱਲ ਚਾਈਲਡਹੁੱਡ ਟਰਾਮਾ ਤੇ ਬਹੁਤ ਰਿਸਰਚ ਹੋ ਰਹੀ ਹੈ. ਸਾਇੰਸ ਦਿਖਾਉਂਦੀ ਹੈ ਕਿ ਜਿਹੜੇ ਬੱਚੇ ਹਿੰਸਾ ਦੇ ਘਰ ਵਿੱਚ ਵੱਡੇ ਹੋਏ, ਉਹ ਜ਼ਿਆਦਾ ਨੰਬਰ ਵਿੱਚ ਇੱਕ ਤਾਂ ਉਹਨਾਂ ਦੇ ਬੱਚਿਆਂ ਦੇ ਦਿਮਾਗਾਂ ਵਿੱਚ ਚੇਂਜ ਹੋ ਜਾਂਦਾ ਹੈ. ਗਰਭਵਤੀ ਜਿਸ ਹਿੰਸਾ ਦਾ ਸ਼ਿਕਾਰ ਹੋਵੇ ਜਾਂ ਆਲੇ ਦੁਆਲੇ ਹਿੰਸਾ ਹੁੰਦੀ ਹੋਵੇ ਤਾਂ ਫੀਟਸ ਅਣਜੰਮੇ ਬੱਚੇ ਦੇ ਵੀ ਦਿਮਾਗ ਤੇ ਅਸਰ ਪੈਂਦਾ ਹੈ. ਫਿਰ ਜਿਹੜੇ ਘਰਾਂ ਵਿੱਚ ਬੱਚੇ ਵੱਡੇ ਹੋਏ ਜਿੱਥੇ ਹਿੰਸਾ ਹੋ ਰਹੀ ਸੀ, ਉਹ ਜ਼ਿਆਦਾ ਨੰਬਰ ਵਿੱਚ ਕੰਪੇਅਰ ਟੂ ਜਿਹੜੇ ਘਰਾਂ ਵਿੱਚ ਹਿੰਸਾ ਨਹੀਂ ਸੀ, ਵੱਡੇ ਹੋ ਕੇ ਜ਼ਿਆਦਾ ਨੰਬਰ ਵਿੱਚ ਹਿੰਸਕ ਬਣਦੇ ਹਨ. ਕੁੜੀਆਂ ਘਰ ਵਿੱਚ ਹਿੰਸਾ ਸਹਿਣਾ ਨਾਰਮਲ ਬਿਹੇਵੀਅਰ ਸਮਝਦੀਆਂ ਹਨ. ਜਨਰਲੀ ਉਹਦੇ ਵਿੱਚ 3 phases ਨੇ ਇਨ ਸਾਈਕਲ ਆਫ ਡੋਮੈਸਟਿਕ ਵਾਇਲੈਂਸ. ਇਨ ਇਨੀਸ਼ੀਅਲ ਸਟੇਜ ਕੋਈ ਮਾਈਨਰ ਇਨਸੀਡੈਂਟ ਹੁੰਦਾ ਹੈ, ਟੈਂਸ਼ਨ ਡਿਵੈਲਪ ਹੁੰਦੀ ਹੈ. ਸੈਕੰਡ ਫੇਜ਼ ਵਿੱਚ ਅਬਿਊਜ਼ਰ ਕੰਟਰੋਲ ਲੂਜ਼ ਕਰਦਾ ਹੈ ਤੇ ਵਾਇਲੈਂਸ ਹੁੰਦੀ ਹੈ. ਥਰਡ ਫੇਜ਼ ਵਿੱਚ
calm है, abuser माफी मंगदा है, बहुत ही sweet हो जाता है. It's called honeymoon phase. Victim ਨੂੰ ਲੱਗਦਾ ਹੈ कि ਇਹ ਫਿਰ ਨਹੀਂ ਹੋਏਗਾ, ਉਹ ਆਪਣਾ ਪਿਆਰ ਪ੍ਰੋਫੈਸ ਕਰਦਾ ਹੈ. ਹੌਲੀ ਹੌਲੀ ਥਰਡ ਫੇਜ਼ ਨਹੀਂ ਹੁੰਦਾ. ਜਿਵੇਂ ਜਿਵੇਂ ਟਾਈਮ ਲੰਘਦਾ ਹੈ ਫ੍ਰੀਕੁਐਂਟਲੀ ਇਨਸੀਡੈਂਟਸ ਹੁੰਦੇ ਨੇ ਤੇ ਹੋਰ ਸੀਰੀਅਸ ਹੋ ਜਾਂਦੇ ਨੇ. ਕਈ ਵਾਰੀ ਵਾਰਨਿੰਗ ਸਾਈਨਸ ਹੁੰਦੇ ਨੇ, ਜਿਵੇਂ ਫੈਮਿਲੀ ਫਰੈਂਡਸ ਤੋਂ ਆਈਸੋਲੇਟ ਕਰਨਾ, ਐਕਟਿੰਗ ਐਕਸਟ੍ਰੀਮਲੀ ਜੈਲਸ ਐਂਡ ਪੋਸੈਸਿਵ, ਬਲੇਮਿੰਗ, ਤੂੰ ਮੈਨੂੰ ਗੁੱਸਾ ਚੜਾਉਣੀ ਹੈ, insulting language, calling stupid, crazy, whore, gaslighting, making the victim feel she is crazy, ਤੇ ਤੈਨੂੰ ਮਾਨਸਿਕ ਇਲਾਜ ਦੀ ਲੋੜ ਹੈ. ਆਓ ਵੇਖੀਏ ਔਰਤਾਂ ਐਸੀ ਸਿਚੁਏਸ਼ਨ ਵਿੱਚ ਰਹਿੰਦੀਆਂ ਕਿਉਂ ਨੇ. ਕਈ ਕਾਰਨ ਨੇ. ਸਾਨੂੰ ਕੰਡੀਸ਼ਨ ਕੀਤਾ ਗਿਆ ਹੈ ਕਿ ਵਿਆਹ ਕੇ ਉਹੀ ਕਰ ਤੇਰਾ ਹੈ, ਤੇਰੀ ਅਰਥੀ ਹੀ. ਅਜੇ ਇਸ ਤੇ ਰੁਕ ਜਾਓ ਵੀਰ ਜੀ, ਅਜੇ ਮੈਂ ਮਿੱਥ ਸੇ ਨਹੀਂ, ਹਾਂ ਇੱਥੇ ਹੀ ਰਹਿੰਦੇ ਹੋ. ਤੇਰੀ ਅਰਥੀ ਹੀ ਇਸ ਘਰ ਤੋਂ ਨਿਕਲੇ. ਪੇਰੈਂਟਸ, ਭਰਾ, ਭਾਬੀਆਂ ਤੇ ਬੋਝ ਨਹੀਂ ਬਣਨਾ. ਲੋਕ ਕੀ ਕਹਿਣਗੇ, ਉਹਨਾਂ ਨੂੰ ਵੀ ਗੱਲਾਂ ਸੁਣਨੀਆਂ ਪੈਣਗੀਆਂ. ਐਡਜਸਟ ਤਾਂ ਅਸੀਂ ਹੀ ਕਰਨਾ ਹੈ. ਜੇ ਮੈਂ ਪਾਰਟਨਰ ਚੁਣਿਆ ਤਾਂ ਮੈਂ ਹੀ ਚੁਣਨ ਵਿੱਚ ਗਲਤੀ ਕੀਤੀ ਹੈ. ਹੁਣ ਫੈਮਿਲੀ ਕਹੇਗੀ ਆਪੇ ਸਹਿ, ਯੂ ਮੇਡ ਦ ਬੈਡ, ਯੂ ਸਲੀਪ ਇਨ ਇਟ. ਦੂਜਾ, ਵਿਕਟਿਮ ਨੂੰ ਹੋ ਸਕਦਾ ਹੈ ਬਚਪਨ ਤੋਂ ਹੀ ਆਪਣੇ ਹੱਕਾਂ ਲਈ ਲੜਨਾ ਸਵਾਭਿਮਾਨ ਤੇ ਸਿਖਾਇਆ ਹੀ ਨਹੀਂ ਗਿਆ. ਅਸੀਂ ਚੁੱਪ ਰਹੀਏ, ਰੱਬ ਦਾ ਪਾਣਾ ਹੈ, ਸਿਖਾਇਆ ਹੈ, ਸਾਡੇ ਭਾਗਾਂ ਵਿੱਚ ਇਹੀ ਹੈ. ਉਹ ਅਨਲਵੇਬਲ ਫੀਲ ਕਰਦੀਆਂ ਨੇ. ਫਿਰ ਬੈਟਰ ਨੇ ਵੀ ਨੀਵਾਂ ਦਿਖਾ ਕੇ ਉਹਨਾਂ ਦਾ ਸਵਾਭਿਮਾਨ ਜ਼ੀਰੋ ਕਰ ਦਿੱਤਾ ਹੁੰਦਾ ਹੈ. ਤੀਜਾ, ਕਈ ਵਾਰੀ ਸਾਡੇ ਘਰਾਂ ਵਿੱਚ ਅਸੀਂ ਡੋਮੈਸਟਿਕ ਵਾਇਲੈਂਸ ਦੇਖੀ, ਵਿਟਨੈਸ ਕੀਤੀ ਤੇ ਅਸੀਂ ਪਾਵਰ, ਕੰਟਰੋਲ ਤੇ ਕੌਨਫਲਿਕਟਸ ਨੂੰ ਨਾਰਮਲ ਸਮਝਦੇ ਹਾਂ. ਕਈ ਵਾਰੀ ਤੇ ਲੱਗਦਾ ਹੈ ਅਬਿਊਜ਼ਰ ਸਾਨੂੰ ਫੈਮਿਲੀਅਰ ਹੈ, ਨਵੇਂ ਰਿਲੇਸ਼ਨਸ਼ਿਪ ਵਿੱਚ ਕੀ ਹੋਏਗਾ ਪਤਾ ਨਹੀਂ, ਘਰ ਕੋਈ ਬੰਦਾ ਤਾਂ ਹੈ. ਚੌਥਾ, ਜ਼ਿਆਦਾਤਰ ਫਾਈਨੈਂਸ਼ੀਅਲ ਰੀਜ਼ਨਸ ਕਰਕੇ ਵਿਕਟਿਮ ਰਹਿੰਦੇ ਨੇ. ਉਹਨਾਂ ਕੋਲ ਐਜੂਕੇਸ਼ਨ, ਸਕਿੱਲਸ, ਕੌਨਫੀਡੈਂਸ ਨਹੀਂ ਕਿ ਕੰਮ ਮਿਲੇਗਾ. ਪੇਰੈਂਟਿੰਗ ਰਿਸਪੌਂਸਿਬਿਲਿਟੀਜ਼ ਨੇ, ਬੱਚਿਆਂ ਨੂੰ ਕਿਵੇਂ ਛੱਡ ਕੇ, ਕਿਸ ਕੋਲ ਛੱਡ ਕੇ ਜਾਣ. ਚਾਈਲਡ ਕੇਅਰ ਅਫੋਰਡ ਨਹੀਂ ਕਰ ਸਕਦੀਆਂ. ਦੇ ਟੈਲ ਮੀ ਦੇ ਆਰ ਫਾਈਨੈਂਸ਼ੀਅਲੀ ਟ੍ਰੈਪਡ. ਕਈ ਇਮੀਗ੍ਰੈਂਟ ਲੇਡੀਜ਼ ਤਾਂ ਬਿਲਕੁਲ ਡਿਪੈਂਡੈਂਟ ਹੁੰਦੀਆਂ ਹਨ. ਇੱਥੇ ਕੋਈ ਫੈਮਿਲੀ ਫਰੈਂਡਸ ਨਹੀਂ, ਇੰਗਲਿਸ਼ ਨਹੀਂ ਆਉਂਦੀ, ਪਾਸਪੋਰਟ ਹਸਬੈਂਡ ਕੋਲ ਹੈ, ਟਰਾਂਸਪੋਰਟੇਸ਼ਨ ਨਹੀਂ, ਪੈਸੇ ਨਹੀਂ ਕਿ ਵਾਪਸ ਇੰਡੀਆ ਜਾ ਸਕਣ, ਕਿੱਥੇ ਜਾਣ. ਪੰਜਵਾਂ, ਫਿਜ਼ੀਕਲ ਹਾਰਮ ਜਾਂ ਡੈਥ ਦੇ ਡਰ ਤੋਂ ਵੀ ਘਰ ਨਹੀਂ ਛੱਡ ਸਕਦੇ. ਕਿੰਨੇ ਹੀ ਬੈਟਰ ਡਰਾਉਂਦੇ ਹਨ ਕਿ ਜਾਨੋਂ ਮਾਰ ਦੇਣਗੇ, ਕਈ ਮਾਰ ਵੀ ਦਿੰਦੇ ਨੇ, ਡਰਾਉਂਦੇ ਹਨ ਬੱਚੇ ਲੈ ਜਾਣਗੇ. ਉਹ ਵਿਕਟਿਮ ਕਦੀ ਬੱਚਿਆਂ ਨੂੰ ਦੇਖ ਨਹੀਂ ਸਕੇਗੀ. ਕਈ ਲੇਡੀਜ਼ ਗਿਲਟ ਫੀਲ ਕਰਦੀਆਂ ਨੇ ਕਿ ਬੱਚੇ ਪਾਪਾ ਨੂੰ ਨਹੀਂ ਮਿਲ ਸਕਣਗੇ. ਕਈ ਪਾਰਟਨਰਸ ਫੀਲ ਕਰਦੇ ਨੇ ਕਿ ਇਕੱਲਿਆਂ ਨਹੀਂ ਕੇਅਰ ਕਰ ਸਕਦੇ ਬੱਚਿਆਂ ਦੀ, ਇਸ ਲਈ ਆਪਣੇ ਆਪ ਨੂੰ ਬੱਚਿਆਂ ਦੀ ਖਾਤਰ ਸੈਕਰੀਫਾਈਸ ਕਰਕੇ ਅਬਿਊਜ਼ ਸਹਿੰਦੇ ਰਹਿੰਦੇ ਹਨ. ਸੱਤਵਾਂ, ਕਈਆਂ ਨੂੰ ਲੱਗਦਾ ਹੈ ਕਿ ਫੈਮਿਲੀ, ਫਰੈਂਡਸ, ਗੁਰਦੁਆਰਾ, ਕਮਿਊਨਿਟੀ ਛੁੱਟ ਜਾਏਗੀ. ਧਰਮ ਤਾਂ ਕਹਿੰਦਾ ਹੈ ਨਿਭਾਓ, ਫੈਮਿਲੀ, ਧਰਮ, ਸਮਾਜ ਦੇ ਨਾਂ ਤੇ ਸਾਥ ਨਹੀਂ ਦਿੰਦੀ. ਮੈਂ ਇਕੱਲੀ ਰਹਿ ਜਾਵਾਂਗੀ, ਲੋਕਾਂ ਮੈਨੂੰ ਹੀ ਦੋਸ਼ ਦੇਣਾ ਹੈ. ਹਰ ਵੇਲੇ ਔਰਤ ਦਾ ਹੀ ਤਾਂ ਦੋਸ਼ ਕੱਢਿਆ ਜਾਂਦਾ ਹੈ. ਮੈਨ ਇਜ਼ ਵੈਲ ਰਿਸਪੈਕਟਡ. ਕਈ ਆਪਣੀ ਵੀ ਰੈਪੂਟੇਸ਼ਨ ਖਰਾਬ ਨਹੀਂ ਹੋਣਾ ਦੇਣਾ ਚਾਹੁੰਦੇ. ਸਾਡੀ ਸੁਸਾਇਟੀ ਵਿੱਚ ਇੱਕ ਵਿਧਵਾ ਨੂੰ ਫਿਰ ਵੀ ਕੁਝ ਰਿਸਪੈਕਟ ਦਿੰਦੇ ਨੇ, ਪਰ ਡਿਵੋਰਸ ਵੂਮਨ ਸਮਝਦੇ ਹਨ ਉਸ ਦੀ ਹੀ ਗਲਤੀ ਹੈ. ਦੂਜੀਆਂ ਔਰਤਾਂ ਨੂੰ ਡਰ ਰਹਿੰਦਾ ਹੈ ਕਿ ਸਾਡੇ ਹਸਬੈਂਡ ਨਾਲ ਗੱਲ ਵੀ ਨਾ ਕਰੇ, ਜਿਵੇਂ ਕਿ ਉਹ ਦੌੜਾ ਕੇ ਲੈ ਜਾਏਗੀ. ਡਿਵੋਰਸ ਔਰਤ ਦੇ ਆਚਰਣ ਤੇ ਉਂਗਲਾਂ ਉਠਾਉਂਦੇ ਨੇ. ਕਈ ਵਾਰੀ ਹਸਬੈਂਡ ਨੇ ਇੱਥੇ ਕੋਈ ਹੋਰ ਔਰਤ ਰੱਖੀ ਹੁੰਦੀ ਹੈ. ਇਹੋ ਜਿਹੇ ਧੋਖੇ ਔਰਤਾਂ ਵੱਲੋਂ ਵੀ ਹੁੰਦੇ ਹਨ, ਪਰ ਘੱਟ. ਕਲਚਰਲ ਬੈਰੀਅਰਸ ਬਹੁਤ ਹਨ, ਸੋ ਮੋਸਟਲੀ ਇਨਸੀਡੈਂਟਸ ਰਿਪੋਰਟ ਨਹੀਂ ਹੁੰਦੇ. ਅੱਗੇ ਪੁਲਿਸ ਵੀ ਇੰਨੀ ਮਹੱਤਤਾ ਨਹੀਂ ਸੀ ਦਿੰਦੀ, ਵਾਈਫਸ ਫਿਰ ਵਾਪਸ ਘਰ ਚਲੀਆਂ ਜਾਂਦੀਆਂ ਸੀ. ਹੁਣ ਨਿਊ ਜਰਸੀ ਵਿੱਚ ਜੇ ਪੁਲਿਸ ਨੇ ਆ ਕੇ ਇੰਜਰੀ ਦੇਖੀ ਹੋਵੇ ਤੇ ਭਾਵੇਂ ਵਾਈਫ ਕੇਸ ਨਾ ਕਰੇ, ਪੁਲਿਸ ਅਬਿਊਜ਼ਰ ਤੇ ਕੇਸ ਕਰ ਸਕਦੀ ਹੈ. ਅੱਠਵਾਂ, ਕਈ ਆਪਣੇ ਆਪ ਨੂੰ ਵਿਕਟਮ ਹੀ ਨਹੀਂ ਸਮਝਦੀਆਂ, ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ. ਉਹ ਸੋਚਦੀਆਂ ਨੇ ਅਬਿਊਜ਼ ਸਟਾਪ ਹੋ ਜਾਏਗਾ. ਕਈ ਵਾਰੀ ਉਹ ਸੋਚਦੀਆਂ ਨੇ ਕਿ ਉਹਦੇ ਪਾਰਟਨਰ ਨੂੰ ਵੀ ਹੀਲ ਕਰਕੇ ਟ੍ਰੀਟ ਕਰ ਦੇਣਗੀਆਂ, ਇਸ ਤੋਂ ਛੁਟਕਾਰਾ ਦਿਲਾ ਦੇਣਗੀਆਂ. ਨੌਵਾਂ, ਕਈਆਂ ਨੂੰ ਹੈਲਪ ਬਾਰੇ ਪਤਾ ਹੀ ਨਹੀਂ ਕਿ ਕੋਈ ਹੋਰ ਆਪਸ਼ਨ ਵੀ ਹੈਗੀ ਏ. 10ਵਾਂ, ਸੋਸਾਇਟੀ ਨੇ ਸਿਖਾਇਆ ਹੈ ਵਿਕਟਿਮ ਹੋਣ ਦੇ ਬਾਵਜੂਦ, ਆਪਣੀ ਗਲਤੀ ਨਾ ਹੋਣ ਦੇ ਬਾਵਜੂਦ
ਵਿਕਟਿਮਸ ਸ਼ੇਮ ਐਮਬੈਰਸ ਫੀਲ ਕਰਦੇ ਨੇ ਤੇ ਸਹਿੰਦੇ ਹਨ, ਕਿਉਂਕਿ ਇਹ ਹੀ ਸਿਖਾਇਆ ਗਿਆ ਹੈ। 11ਵਾਂ, ਵਿਕਟਿਮਸ ਅਜੇ ਵੀ ਅਬਿਊਜ਼ਰ ਨੂੰ ਬਚਾ ਰਹੇ ਹੁੰਦੇ ਨੇ, ਪਿਆਰ ਕਰਕੇ, ਸੁਸਾਇਟੀ ਕਰਕੇ, ਮੈਰਿਜ ਸੇਫ ਕਰਨ ਦੀ ਆਸ ਕਰਕੇ, ਧਾਰਮਿਕ ਸਿੱਖਿਆਵਾਂ ਕਰਕੇ ਵਾਇਲੈਂਸ ਸਹਿੰਦੇ ਚਲੇ ਜਾਂਦੇ ਹਨ। ਅਗਲੀ ਸਲਾਈਡ ਕਰ ਦਿਓ। ਆਓ ਅਸੀਂ ਡੋਮੈਸਟਿਕ ਵਾਇਲੈਂਸ ਦੇ ਬਾਰੇ ਜੋ ਮਿਥਸ, ਗਲਤ ਧਾਰਨਾਵਾਂ ਹਨ, ਉਹਨਾਂ ਨੂੰ ਐਗਜ਼ਾਮਿਨ ਕਰੀਏ। ਪਹਿਲਾ, ਦੋਨਾਂ ਹੱਥਾਂ ਨਾਲ ਤਾਲੀ ਵੱਜਦੀ ਹੈ। ਇੱਕ ਮਾਰਦਾ ਹੈ ਤਾਂ ਜ਼ਰੂਰੀ ਨਹੀਂ ਉਸਦੇ ਬਿਹੇਵੀਅਰ ਲਈ ਦੂਜਾ ਰਿਸਪੌਂਸਿਬਿਲਿਟ ਹੈ। ਵਾਇਲੈਂਟ ਪਰਸਨ ਕੰਟਰੋਲ ਵਿੱਚ ਹੈ, ਫਿਰ ਦੋਨਾਂ ਹੱਥਾਂ ਨਾਲ ਤਾਂ ਤਾਲੀ ਨਹੀਂ ਨਾ ਵੱਜੀ। All couples fight. We can sit the couple down and they can compromise and solve the issues. Mediation ਜਿੱਥੇ ਹੋਰ issues ਹੋਣ ਉੱਥੇ ਮਦਦ ਕਰ ਸਕਦੇ ਹਾਂ, but in cases of domestic family violence, fear is used to dominate and control a person. Mediation can even put the person in more danger. Strangulation ਕਰਨ ਤੇ ਕੁਝ ਮਿੰਟ ਲੱਗਦੇ ਨੇ, ਤੇ ਜੇ ਘਰ ਵਿੱਚ ਗਨ ਹੋਵੇ ਤਾਂ 500% ਜ਼ਿਆਦਾ USA, according to US Center of Disease Control, ਮਰਨ ਦੇ, ਮਾਰਨ ਦੇ chances ਜ਼ਿਆਦਾ ਨੇ। So please don't buy guns. It increases family violence. ਮੇਰੀ ਬੇਨਤੀ ਹੈ। ਤੀਜਾ, family violence occurs only in new immigrants. ਕਈ ਇੱਥੇ ਪੈਦਾ ਹੋਏ ਨੇ, ਸਾਲਾਂ ਤੋਂ ਰਹਿੰਦੇ ਨੇ, ਉਹ ਵੀ family violence ਕਰਦੇ ਨੇ। ਚੌਥਾ, uneducated people do such thing. Family violence is ਪੜ੍ਹੇ ਲਿਖਿਆਂ ਵਿੱਚ ਡਾਕਟਰਸ, ਲਾਇਰਸ, ਗੁਰਦੁਆਰਾ ਕਮੇਟੀ ਮੈਂਬਰ ਸਭ ਵਿੱਚ ਹੈਗੀ ਹੈ। ਪੰਜਵਾਂ, US is not like ਪੰਜਾਬ, ਜੇ ਉਹ ਚਾਹੇ ਤੇ ਉਹ ਛੱਡ ਕੇ ਜਾ ਸਕਦੀ ਹੈ। ਕਲਚਰਲ, ਧਾਰਮਿਕ ਫੈਕਟਰਸ ਕਰਕੇ, ਫੈਮਿਲੀ ਸਪੋਰਟ ਨਾ ਹੋਣ ਕਰਕੇ ਛੱਡਣਾ ਆਸਾਨ ਨਹੀਂ। ਕਈ ਵਾਰੀ ਉਹ ਬਾਰ-ਬਾਰ ਛੱਡ ਕੇ ਜਾਂਦੀਆਂ ਨੇ ਤੇ ਫਿਰ ਵਾਪਸ ਆ ਜਾਂਦੀਆਂ ਨੇ, ਸਗੋਂ ਛੱਡਣ ਵੇਲੇ ਉਹਨਾਂ ਲਈ ਬਹੁਤ ਡੇਂਜਰਸ ਟਾਈਮ ਹੁੰਦਾ ਹੈ। ਛੇਵਾਂ, victim has told conflicting stories, so she must be lying. Traumatized person ਨੂੰ ਨਾ ਕਈ ਵਾਰੀ ਕੁਝ ਹਿੱਸਾ ਯਾਦ ਹੁੰਦਾ, ਕੁਝ ਨਹੀਂ ਯਾਦ ਹੁੰਦਾ, ਫਿਰ ਸ਼ਰਮਿੰਦਗੀ, ਡਰ, ਇਹਨਾਂ ਕਰਕੇ ਵੀ ਨਾ ਮੈਮਰੀ ਲੈਪਸਿਸ ਹੋ ਜਾਂਦੇ ਹਨ। ਸੱਤਵਾਂ, ਅਗਲੀ ਲਾਈਨ ਜੀ, ਅਗਲਾ ਪੇਪਰ, ਅਗਲੀ ਸਲਾਈਡ ਜੀ ਵੀਰ ਜੀ। ਸੱਤਵਾਂ, some women just provoke their partners. No one wants to be abused. Some victims may appear aggressive in public as a defense mechanism. Atwa, as long as he doesn't hit her, it's okay. Abuse is not always physical. It also includes humiliation, gala, controlling finances, stalking. Non-physical abuse can be as harmful as physical abuse and can cause depression, suicidal thoughts, and inability to parent effectively. Noah, people who are abusive just need to better connect with Sikhi and the Guru. ਅੰਮ੍ਰਿਤਧਾਰੀ, ਨਾਨ ਅੰਮ੍ਰਿਤਧਾਰੀ, ਗੁਰਦੁਆਰਾ ਗੋਇੰਗ ਸਿੱਖਿੰਗ ਸਾਰਿਆਂ ਵਿੱਚ ਹੈ ਵਾਇਲੈਂਸ ਹੈ। ਮੈਂ ਤੁਹਾਨੂੰ ਪਿਛਲੀ ਵਾਰੀ ਇੱਕ ਪ੍ਰਚਾਰਕ ਬਾਰੇ ਦੱਸਿਆ ਸੀ, ਮੈਂ ਤੁਹਾਨੂੰ ਇੱਕ ਹੋਰ ਦੱਸਾਂ। ਮੈਨੂੰ ਫੋਨ ਕਾਲ ਆਈ ਜੀ ਵਾਈਫ ਦੀ ਕਿ ਮੈਂ ਇੱਕ ਪੁਰਾਣਾ ਟੇਬਲ ਖਰੀਦ ਕੇ ਲਿਆਂਦਾ ਤੇ ਮੇਰਾ ਹਸਬੈਂਡ ਨੇ ਉਹਨੇ ਟੇਬਲ ਤੋੜ ਦਿੱਤਾ ਤੇ ਗਾਲਾਂ ਕੱਢੀ ਜਾ ਰਿਹਾ ਤੇ ਵਾਲਸ ਨੂੰ ਮੁੱਕੀਆਂ ਮਾਰੀ ਜਾ ਰਿਹਾ ਤੇ ਅੰਮ੍ਰਿਤਧਾਰੀ ਹੋਇਆ। ਤੇ ਉਹ ਮੈਨੂੰ ਕਹਿੰਦੀ ਹੈ ਕਿ ਅੰਮ੍ਰਿਤ ਛਕਣ ਦਾ ਫਾਇਦਾ ਕੀ ਹੋਇਆ ਜੇ ਕੋਈ ਚੇਂਜ ਨਹੀਂ ਆਇਆ। ਮੈਨੂੰ ਬੜੀ ਸ਼ਰਮ ਆਈ ਉਸ ਵੇਲੇ ਤੇ ਉਹ he wasn't able to calm down, ਪਰ ਬਾਅਦ ਵਿੱਚ ਮੈਂ ਉਹਨੂੰ ਸਮਝਾਇਆ ਕਿ ਬਈ ਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਸਾਡੀ ਰਿਸਪੌਂਸਿਬਿਲਿਟੀ ਹੋਰ ਵੱਧ ਜਾਂਦੀ ਹੈ। ਮਰਨ ਮਾਰਨਾ ਤਾਂ ਸਿੱਖਾਂ ਦੀ ਖੂਬੀ ਬਣ ਗਈ ਹੈ। ਇਹ ਕੋਈ ਇਹ ਨਾ ਸਮਝੋ ਕਿ ਸਿੱਖਾਂ ਵਿੱਚ ਘੱਟ ਹੈ ਫੈਮਿਲੀ ਵਾਇਲੈਂਸ, ਜੇ ਵੱਧ ਨਹੀਂ ਤੇ ਜਿਵੇਂ ਹੋਰ ਇੰਡੀਆ ਵਿੱਚ ਉਨੀ ਤੇ ਹੈ ਹੀ ਹੈ। ਅਸੀਂ ਕਿੰਨੇ ਕੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆਵਾਂ ਤੇ ਜਾਣਦੇ ਹੁੰਦੇ ਵੀ ਚਲਦੇ ਹਾਂ। ਦਸਵਾਂ, women are causing problems today with increased demands of independence. ਗੁਰੂ ਨਾਨਕ ਦੇਵ ਜੀ ਨੇ ਜਦੋਂ ਕਿਹਾ ਸੀ, ਉਹਨਾਂ ਨੇ ਇਹ ਤੇ ਨਹੀਂ ਸੀ ਕਿਹਾ ਕਿ ਖਾਲੀ independence, the freedom is only for men, not for women. Unhealthy ideas about gender roles.
cause more violence. We want our daughters and sons to be safe in their relationships. 11, he just needs to stop drinking. Not all people who drink are violent. Violence is a choice to create fear and control over another. It's 12th myth hai, it's a mental health problem. Domestic violence is not a mental illness. Not all people with mental illness engage in violence. This is a choice to create fear and control. 13th myth, they look like a happy couple in photos and in public. I've never seen him misbehave. ਦਰਵਾਜ਼ੇ ਪਿੱਛੇ ਕੀ ਹੁੰਦਾ ਹੈ ਸਾਲਾਂ ਬੱਧੀ ਸਾਨੂੰ ਪਤਾ ਨਹੀਂ ਹੁੰਦਾ. Abuser can be very charming, friendly, even quote Gurbani and be very persuasive. 14, girls just don't want to live with in-laws. When families evolve ਹੋ ਰਹੀਆਂ ਨੇ, forcing, scaring is not the way. ਐ ਹਰ ਫੈਮਿਲੀ ਨੂੰ ਵਰਕਆਊਟ ਕਰਨਾ ਪਏਗਾ. Shamefully, कई in-laws खुद भी या तो उकसांदे ने violence या फिर आप भी करते ने. अगला पेज जी, अगली slide. 15वां, the children need both parents and he is a good father. Even if the person doesn't directly hurt the children, science दिखांदी है कि ਉਹਨਾਂ ਦੇ ਦਿਮਾਗ ਤੇ ਅਸਰ ਪੈਂਦਾ ਹੈ, changes ਹੋ ਜਾਂਦੇ ਹੈ, starting with the womb. मैं जिवें अगे mention कीता है, sound of violence alone can create a negative impact on normal brain development. फिर ਜਿਹੜੇ ਘਰਾਂ ਵਿੱਚ ਬੱਚਿਆਂ ਨੇ abuse ਕੀਤਾ, they have increased risk of using violence in their own relationship. ਉਹ ਖੁਦ ਵੀ ਹਿੰਸਕ ਜ਼ਿਆਦਾ ਗਿਣਤੀ ਵਿੱਚ ਬਣਦੇ ਨੇ. 16ਵਾਂ, women who leave the marital home are only thinking of themselves and they are destroying the whole family. Without safety, no relationship is healthy. Wanting safety is not selfish. Safety is a basic need. 17, he's just stressed. Violence is never an appropriate way to relieve stress. ਅਸੀਂ ਜਿਹੜਾ ਸਟ੍ਰੈਸ ਹੁੰਦਾ ਹੈ ਉਹ ਬੰਦਾ ਕਿਸੇ ਨੇਬਰ, ਫਰੈਂਡਸ, ਬਾਸ ਨੂੰ ਤਾਂ ਨਹੀਂ ਮਾਰਦਾ ਪਿਆ. ਵਾਈ abusing his wife and children? ਅਸੀਂ ਜਿਵੇਂ ਪਹਿਲੇ ਦੇਖਿਆ ਹੈ ਕਿ ਲੋਕ ਪੀਣ ਨੂੰ, ਸਟ੍ਰੈਸ ਨੂੰ, ਇਹਨਾਂ ਚੀਜ਼ਾਂ ਦੇ ਐਕਸਕਿਊਜ਼ ਦਿੰਦੇ ਨੇ. ਕੀ ਇਹ ਪਿੱਛੇ ਤੇ ਜਿਹੜੀ ਅਸੀਂ ਵਿਮਨ ਦੇ ਬਾਰੇ ਸੋਚਦੇ ਹਾਂ, ਉਹਨਾਂ ਦੀ ਕੀ ਵੈਲਿਊ ਹੈ, ਉਹ ਉਸ ਕਰਕੇ ਉਹ ਉਹਨਾਂ ਨੂੰ ਅਸੀਂ ਵਿਕਟਿਮਾਈਜ਼ ਬੜੀ ਆਸਾਨੀ ਨਾਲ ਕਰਦੇ ਹਾਂ, ਨਾ ਕਿ ਸਟ੍ਰੈਸ ਤੇ ਅਲਕੋਹਲ ਵਧਾਉਂਦਾ ਹੈ ਅਬਿਊਜ਼. 18ਵਾਂ, he said he would stop. Counseling, therapy, public commitments might help, but sadly ਜਿਹੜੇ ਅਬਿਊਜ਼ ਕਰਦੇ ਨੇ ਉਹ ਕਿੰਨੀ ਵਾਰੀ ਪ੍ਰੋਮਿਸ ਕਰਦੇ ਨੇ, but it is more like a trick or manipulation ਤਾਂ ਕਿ ਉਹ ਛੱਡ ਕੇ ਨਾ ਜਾਏ. Sometimes only legal involvement makes them change. ਔਰ ਉਸਦੇ ਲਈ ਨਾਲੇ ਚੇਂਜ ਹੋਣ ਲਈ ਬਹੁਤ ਕਮਿਟਮੈਂਟ ਚਾਹੀਦਾ ਹੈ. 19ਵਾਂ, it's impossible to help in such private matters. Family violence is not a private matter. It has lasting effects for generation and across the comb. We need to learn how to handle it. We have to change our thinking about not doing anything about it. So, ਪਹਿਲਾ ਹੱਲ, solution ਹੈ, ਅਸੀਂ ਆਪਣੀ ਧਾਰਨਾਵਾਂ ਬਦਲੀਏ. ਕਈ ਸਮਝਦੇ ਨੇ ਕਿ ਫੈਮਿਨਿਜ਼ਮ ਔਰਤਾਂ ਹੱਕ ਮੰਗਦੀਆਂ ਨੇ ਤਾਂ ਘਰੇਲੂ ਹਿੰਸਾ ਹੁੰਦੀ ਹੈ. ਗੁਰੂ ਨਾਨਕ ਦੇਵ ਜੀ ਔਰਤ ਨੂੰ ਸਰਾਇਆ. ਅਸੀਂ ਕੇਵਲ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਬਾਰੇ ਲੈਕਚਰ ਕਰਦਿਆਂ ਸੋ ਕਿਉਂ ਮੰਦਾ ਆਖੀਏ ਜੋ ਜੰਮੇ ਰਾਜਾਨ ਕੋਟ ਕਰਦੇ ਹਾਂ, ਪਰ ਕੀ ਸਾਡੇ ਘਰਾਂ ਵਿੱਚ ਇਕੁਅਲ ਰਾਈਟਸ ਹਨ? ਸਮਾਜ ਤੇ ਨਿੱਜੀ ਫੈਮਿਲੀ ਨੇ ਰੋਲਸ ਨੂੰ, ਕੰਮਾਂ ਨੂੰ ਲਿੰਗਾਂ ਦੇ ਹਿਸਾਬ ਨਾਲ ਵੰਡਿਆ ਹੈ ਕਿ ਅਸੀਂ ਦੋਵਾਂ ਲਿੰਗਾਂ ਦੇ ਬੱਚਿਆਂ ਨੂੰ ਆਟਾ ਗੁੰਨਣਾ, ਕਾਰ ਦਾ ਆਇਲ ਚੇਂਜ ਕਰਨਾ, ਇਨਵੈਸਟਮੈਂਟ ਕਿਵੇਂ ਕਰਨੀਆਂ ਹਨ ਸਿਖਾਉਂਦੇ ਹਾਂ. ਅਸੀਂ ਮੁੰਡਿਆਂ ਦੀ ਅਗਲੀ ਪੜ੍ਹਾਈ ਤੇ ਖਰਚਾ ਕਰਦੇ ਹਾਂ, ਪਰ ਕਈ ਕੁੜੀਆਂ ਤੇ ਨਹੀਂ. ਜੇ ਕਰਦੇ ਹਨ ਤੇ ਬਈ ਚੰਗਾ ਵਰ ਮਿਲ ਜਾਏਗਾ ਤੇ ਫਿਰ ਐਸਾ ਘਰ ਢੂੰਡੀਏ ਜਿੱਥੇ ਉਹਨੂੰ ਕੰਮ ਹੀ ਨਾ ਕਰਨਾ ਪਵੇ.
मैं कई घर देखदी हां कि बच्ची दी पढ़ाई पूरी नहीं होई, उसदा विआह कर दित्ता जांदा है। मैं किन्नियां नूं रोकण दी कोशिश कीती कि रुक जाओ, पर ਉਹ ਨਹੀਂ ਮੰਨੇ। ਜੇ ਕਦੀ ਉਸਨੂੰ ਆਪਣੇ ਲਈ, ਬੱਚਿਆਂ ਲਈ ਕੰਮ ਕਰਨਾ ਪਵੇ ਤਾਂ ਉਸਦੀਆਂ ਚੋਇਸਿਸ ਬਹੁਤ ਲਿਮਿਟਿਡ ਹੋਣਗੀਆਂ। ਬੱਚੀ ਸਿਟੀਜ਼ਨ ਗ੍ਰੀਨ ਕਾਰਡ ਹੋਲਡਰ ਹੈ, ਵਰ ਨੂੰ ਵੀ ਗ੍ਰੀਨ ਕਾਰਡ ਮਿਲ ਜਾਏਗਾ। ਕਈ ਕੁੜੀਆਂ ਮੁੰਡੇ ਇੰਡੀਆ ਤੋਂ ਬਾਹਰ ਆਉਣਾ ਚਾਹੁੰਦੇ ਹਨ। ਕੁੜੀਆਂ ਆਪਣੇ ਪੇਰੈਂਟਸ, ਭੈਣਾਂ ਭਰਾਵਾਂ ਨੂੰ ਲਿਆਉਣਾ ਚਾਹੁੰਦੀਆਂ ਹਨ। ਸੇਮ ਵਿਦ ਮੁੰਡੇ। ਪਾਵਰ ਤੇ ਕੰਟਰੋਲ ਦੇ ਇਸ਼ੂ ਸ਼ੁਰੂ ਹੋ ਜਾਂਦੇ ਨੇ ਈਵਨ ਬਿਫੋਰ ਮੈਰਿਜ। ਪਿਆਰ ਤੇ ਅਜੇ ਜਨਮਿਆ ਹੀ ਨਹੀਂ, ਸੌਦੇਬਾਜ਼ੀ ਹੁੰਦੀ ਹੈ। ਸਾਡੀਆਂ ਰਿਸਪੌਂਸਿਬਿਲਿਟੀ। ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਹੋਇਆ ਤਾਂ ਸਾਡੇ ਪਾਪਾ ਜੀ ਨੇ ਵੱਡੀ ਭੈਣ ਨੂੰ ਚਿੱਠੀ ਲਿਖੀ ਸੀ ਕਿ ਉਸਦਾ ਘਰ ਵਾਲਾ ਹੀਰਾ ਹੈ, ਉਸਦੀ ਚਮਕ ਨੂੰ ਬਾਹਰ ਲਿਆਉਣਾ ਮੇਰੀ ਭੈਣ ਦਾ ਕੰਮ ਹੈ। ਉਸਦੇ ਵਿੱਚ ਬੜੀਆਂ ਸਿੱਖਿਆਵਾਂ ਸਿਮਟੀਆਂ ਸੀ। ਉਸਨੂੰ ਪੜ੍ਹ ਕੇ ਹੀ ਨਹੀਂ, ਉਸ ਬਾਰੇ ਸੋਚ ਕੇ ਵੀ ਮੈਂ ਭਾਵੁਕ ਹੋ ਉੱਠਦੀ ਹਾਂ। ਐਂਡ ਆਈ ਐਪਰੀਸ਼ੀਏਟ ਮਾਈ ਫਾਦਰ ਇਵਨ ਮੋਰ। ਕਾਸ਼ ਮੁੰਡਿਆਂ ਨੂੰ ਵੀ ਇਹੋ ਜਿਹੀਆਂ ਸਿੱਖਿਆਵਾਂ ਦਿੱਤੀਆਂ ਜਾਣ। ਵੀਰ ਜੀ ਇਹਦਾ ਅਜੇ ਰੁਕ ਜਾਓ, ਇਹ ਸਲਾਈਡ ਭਾਵੇਂ ਪੁਰਾਣੀ ਤੇ ਰਹਿੰਦੇ ਹੋ। ਸਾਡੇ ਕਲਚਰ ਵਿੱਚ ਜਵਾਈਆਂ ਨੂੰ ਬਹੁਤ ਇੱਜ਼ਤ ਦਿੰਦੇ ਹਨ। ਕੀ ਅਸੀਂ ਆਪਣੀ ਨੂੰਹਾਂ ਨੂੰ ਉਨੀ ਇੱਜ਼ਤ ਦਿੰਦੇ ਹਾਂ? ਮੁੰਡਿਆਂ ਦੇ ਮਾਪਿਆਂ ਦੀ ਬੜੀ ਆਵਕ ਭਗਤ ਹੁੰਦੀ ਹੈ ਕਿ ਕੁੜੀਆਂ ਦੇ ਮਾਪੇ ਸਦਾ ਝੁਕਦੇ ਰਹਿਣ। ਕੀ ਅਸੀਂ ਆਪਣੇ ਬੇਟੇ ਬੇਟੀਆਂ ਨੂੰ ਉਹਨਾਂ ਦੇ ਫਰਜ਼ ਸਮਝਾਉਂਦੇ ਹਾਂ ਕਿ ਉਹ ਕੇਵਲ ਸਪਾਊਸ ਤੋਂ ਹੀ ਆਸ ਨਾ ਰੱਖਣ, ਕਿ ਉਹ ਆਪ ਵੀ ਲਵਿੰਗ, ਕੇਅਰਿੰਗ, ਅੰਡਰਸਟੈਂਡਿੰਗ ਹਨ, ਇੱਕ ਦੂਜੇ ਖਿਆਲਾਂ ਨੂੰ ਇੱਜ਼ਤ ਦਿੰਦੇ ਹਨ, ਕੰਪਰੋਮਾਈਜ਼ ਕਰਦੇ ਹਨ, ਉਹ ਇੱਕ ਦੂਜੇ ਨੂੰ, ਈਵਨ ਵਾਈਫ ਨੂੰ ਪੁੱਛਣ ਕਿ ਤੇਰੇ ਲਾਈਫ ਗੋਲਸ ਕੀ ਨੇ, ਉਹਨਾਂ ਨੂੰ ਅਚੀਵ ਕਰਨ ਲਈ ਮਦਦ ਕਰਨ। ਜੇ ਨੂੰ ਬੇਟੀ ਬਾਹਰ ਕੰਮ ਕਰਨਾ ਚਾਹੁੰਦੀ ਹੈ ਤਾਂ ਕਰਨ ਦਿੱਤਾ ਜਾਵੇ ਤੇ ਬੇਟੇ ਵੀ ਘਰ ਦੇ ਕੰਮਾਂ ਵਿੱਚ ਪੂਰਾ ਸਹਿਯੋਗ ਦੇਣ। ਅਸੀਂ ਸਾਰੇ ਜਾਣਦੇ ਹਾਂ ਦਾਜ ਦਾ ਧੱਬਾ ਕਿੰਨੇ ਘਰਾਂ ਨੂੰ ਨਰਕ ਬਣਾਉਂਦਾ ਹੈ ਤੇ ਔਰਤਾਂ ਲਈ ਜਾਨਲੇਵਾ ਬਣਦਾ ਹੈ। ਨਿਵਨ ਸੁਅੱਖਰ ਖਵਨ ਗੁਣ ਜੇਬਾ ਮਨੀਆਂ ਮੰਤ ਕੇਵਲ ਬੀਬੀਆਂ ਲਈ ਨਹੀਂ, ਪੁਰਖਾਂ ਤੇ ਵੀ ਉਨਾ ਹੀ ਲਾਗੂ ਹੈ। ਸਾਡਾ ਮਨੋਰਥ ਹੈ ਖੁਦ ਆਨੰਦਿਤ ਹੋਣਾ ਤੇ ਆਨੰਦ ਵੰਡਣਾ, ਪਰ ਸਾਨੂੰ ਵਿਵਾਹਕ ਜੀਵਨ ਵਿੱਚ ਹੱਕਾਂ ਲਈ ਲੜਨਾ ਪੈਂਦਾ ਹੈ। ਜੇ ਪਤੀ ਪਤਨੀ ਆਪਣੇ ਫਰਜ਼ ਪੂਰੇ ਕਰਨ ਤਾਂ ਹੱਕਾਂ ਲਈ ਲੜਨਾ ਨਾ ਪਵੇ। ਵੀ ਆਰ ਸਪੋਜ਼ਡ ਟੂ ਬੀ ਟੂ wheels that are equal, not ਇੱਕ ਵੱਡਾ ਤੇ ਇੱਕ ਛੋਟਾ। ਜ਼ਰੂਰੀ ਹੈ ਦੋਹਾਂ ਪਾਰਟਨਰਸ ਵਿੱਚ ਪਿਆਰ ਹੋਵੇ, ਉੱਥੇ ਲੋਭ ਨਾ ਹੋਵੇ। ਫਰੀਦਾ ਜਾ ਲੱਭ ਤਾਂ ਨੇ ਕਿਹਾ, ਲੱਭ ਤਾਂ ਕੂੜਾ ਨੇ। ਲੁਕਾ ਛੁਪਾ ਨਾ ਹੋਵੇ, ਤਿਆਗ ਦੀ ਭਾਵਨਾ ਹੋਵੇ। ਫਰਮ ਬੋਥ ਸਾਈਡਸ ਉਚੇਚ ਹੋਵੇ, ਇੱਕ ਦੂਜੇ ਨੂੰ ਸਪੈਸ਼ਲ ਫੀਲ ਕਰਾਉਣ ਲਈ। ਹਰ ਪਤਨੀ ਸੇਫਟੀ, ਸਿਕਿਉਰਿਟੀ, ਪ੍ਰਸ਼ੰਸਾ, ਇੱਜ਼ਤ, ਪਿਆਰ ਚਾਹੁੰਦੀ ਹੈ। ਉਹ ਆਪਣਾ ਘਰ ਛੱਡ ਕੇ ਆਉਂਦੀ ਹੈ। We all want those things in our relationship. Studies show trust and respect for each other are more important than love and sex in couples. Please go home and teach your children these values. ਉਹਨਾਂ ਨੂੰ ਇੱਕ ਓਂਕਾਰ ਦਾ ਪ੍ਰਿੰਸੀਪਲ ਰੱਬ ਸਪਾਊਸ ਵਿੱਚ ਵੀ ਹੈ ਸਿਖਾਈਏ। We need to empower all men and women. ਗੁਰੂ ਜੀ ਨੇ ਸਾਨੂੰ ਇਕੁਐਲਿਟੀ ਸਿਖਾਈ। Let us put it in practice. Let us teach our boys to respect all women, ਕਿ ਹੱਥ ਕਦੇ ਨਹੀਂ ਚੁੱਕਣਾ। Let us be good role models. Everyone deserves respect, love, encouragement. Let us change our society, social, cultural conditions. These are preventive steps we can all take. ਇਹ ਹੈ ਦੂਜਾ ਹੱਲ। ਅਸੀਂ ਸਾਰੇ, we all think we are open-minded. We don't have biases. It's not true. I will keep beating this drum toll whenever you give me this chance to appear here. ਕਈ ਕਹਿੰਦੇ ਨੇ ਪ੍ਰਚਾਰਕ ਕਾਉਂਸਲਿੰਗ ਕਰਨ। It would be a great asset to the community. But, a big but, is ਉਹਨਾਂ ਦੀ training. How self-aware are they? ਆਪਾ ਚੀਨਾ, self-analysis. How much time have they spent on working on themselves? Do they realize their opinions, if biased, can harm people? ਕਿ ਉਹ objective ਹੋ ਸਕਦੇ ਨੇ? Are they righteous? ਕਿ ਮੈਂ ਹੀ ਠੀਕ ਹਾਂ? Have they studied the issues, learned everything about that issue, and come to new values, new opinions to tailor to the individual in need? ਅਸੀਂ ਆਪਣੇ ਕਲਚਰ ਦੇ ਪ੍ਰੋਡਕਟ ਹਾਂ। ਜੇ ਸਾਡਾ ਕਲਚਰ ਡੋਮੈਸਟਿਕ ਵਾਇਲੈਂਸ ਨੂੰ, ਬੀਵੀ ਬੱਚੇ ਨੂੰ ਥੱਪੜ ਮਾਰਨਾ ਕਬੂਲਦਾ ਹੈ ਤਾਂ ਅਸੀਂ ਕੀ ਐਡਵਾਈਸ ਦਿਆਂਗੇ ਕਿਸੇ ਨੂੰ ਜੋ ਸਾਡੇ ਕੋਲ ਆਏ? ਇੰਡੀਆ, US, ਕੈਨੇਡਾ ਵਿੱਚ
different expectations ne, different laws ne. If I don't report child abuse, sexual abuse, I can lose my license. Do I stick to my cultural values of keeping not quiet and undetha kara, or do I protect the victims? Meri zamir ki kandi hai. In my profession in New Jersey, every year to renew my license, I have to take courses on ethics, cultural humility, and many more. ताकि मैं up to date रहा. Cultural humility is to keep learning about different cultures I serve. It's my duty to never think I know it all about any culture. मैं ते कहांगी कि बंबई रह के मैं उत्थों दे पंजाबी कल्चर ਨੂੰ ਜਾਣਦੀ ਸੀ, ਪਰ ਪੰਜਾਬ ਦਿੱਲੀ ਦੇ ਪੰਜਾਬੀਆਂ ਸਿੱਖਾਂ ਦੀ ਵੈਲਿਊਜ਼ ਮੇਰੇ ਤੋਂ ਬਹੁਤ ਵੱਖਰੀਆਂ ਹਨ। ਮੈਂ ਉਹਨਾਂ ਤੋਂ ਇੱਥੇ ਹੀ ਬਹੁਤ ਕੁਝ ਸਿੱਖਿਆ ਹੈ। ਪਰ ਪਲੀਜ਼ ਕੰਸੀਡਰ ਕਰੋ ਕਿ ਸਿੱਖ ਮਿਸ਼ਨ ਕਾਲਜ 2 ਸਾਲਾ ਕੋਰਸ ਵਿੱਚ ਤੁਸੀਂ ਆਪਣੇ ਗੈਸਟ ਸਪੀਕਰ ਲਿਆਓਗੇ ਟੂ ਟਾਕ ਅਬਾਊਟ ਡੋਮੈਸਟਿਕ ਵਾਇਲੈਂਸ। ਨੇੜੇ ਦੇ ਕਾਲਜ ਦੇ ਸਾਈਕੋਲੋਜੀ ਦੇ ਪ੍ਰੋਫੈਸਰ ਨੂੰ ਹਾਇਰ ਕਰੋਗੇ। ਹਰ ਹਫਤੇ ਸਾਈਕੋਲੋਜੀ ਦੇ ਪੀਰੀਅਡਸ ਤੇ ਕੋਰਸਿਸ ਹੋਣ, ਉੱਥੇ ਕਾਉਂਸਲਿੰਗ ਸਕਿੱਲਸ ਸਿਖਾਈਆਂ ਜਾਣ, ਜੋ ਹਰ ਪ੍ਰਚਾਰਕ ਨੂੰ ਉਹਨਾਂ ਦੀਆਂ ਧਾਰਨਾਵਾਂ ਬਿਲੀਵਸ ਤੋਂ ਪਹਿਲੇ ਜਾਣੂ ਕਰਾਉਣ ਤੇ ਚੈਲੰਜ ਕਰਨ। ਸਾਨੂੰ ਸਮੇਂ ਨਾਲ ਬਦਲਣਾ ਹੋਵੇਗਾ ਔਰ ਰੋਲ ਪਲੇ ਕਰਨ ਆਪਸ ਵਿੱਚ, ਅਲੱਗ-ਅਲੱਗ ਸਿਨੈਰੀਓ ਲੈ ਕੇ ਤੇ ਹੱਲ ਲੱਭਣ। ਉਹਨਾਂ ਨਾਲ ਇਹ ਪ੍ਰੈਜੈਂਟੇਸ਼ਨ ਸ਼ੇਅਰ ਕਰੋ। ਸਾਨੂੰ ਔਰ ਰੋਲ ਪਲੇ ਕਰਨ ਆਪਸ ਵਿੱਚ, ਅਲੱਗ-ਅਲੱਗ ਸਿਨੈਰੀਓ ਲੈ ਕੇ ਤੇ ਹੱਲ ਲੱਭਣ। ਉਹਨਾਂ ਨਾਲ ਇਹ ਪ੍ਰੈਜੈਂਟੇਸ਼ਨ ਸ਼ੇਅਰ ਕਰੋ। ਸਾਨੂੰ ਸਾਈਕੋਲੋਜੀ ਮਾਸਟਰਸ ਦੇ 2-2 ਸਾਲ ਇੰਟਰਨਸ਼ਿਪ ਕਰਨੀ ਹੁੰਦੀ ਸੀ, ਜਿਸ ਵਿੱਚ ਸਾਡੇ ਸੈਸ਼ਨਸ ਰਿਕਾਰਡ ਹੁੰਦੇ ਹਨ। ਫਿਰ ਸੁਪਰਵਿਜ਼ਨ ਰਾਹੀਂ ਅਸੀਂ ਸਿੱਖਦੇ ਹਾਂ। ਇੱਕ ਕੁਐਸਚਨ, ਬਈ ਮੈਂ ਕੋਈ ਵੀ ਗੱਲ ਕੀਤੀ ਹੈ ਕਲਾਇੰਟ ਨਾਲ, ਮੈਂ ਉਹ ਕੁਐਸਚਨ ਕਿਉਂ ਬੋਲਿਆ ਉਹ ਸੈਲਫ ਐਨਾਲਿਸਿਸ ਲਈ ਆਪਣੀ ਥਿੰਕਿੰਗ ਉਸ ਪਹਿਲੇ ਸਾਨੂੰ ਸਿੱਖਣੀ ਚਾਹੀਦੀ ਹੈ ਬਿਫੋਰ ਵੀ ਕੈਨ ਸੇ ਕਿ ਹਾਂ ਮੈਂ ਕਾਉਂਸਲਿੰਗ ਕਰ ਸਕਦਾ ਹਾਂ। 1-2 ਕੋਰਸਿਸ ਨਾਲ ਗੱਲ ਨਹੀਂ ਬਣਨੀ, ਪਰ ਡੋਮੈਸਟਿਕ ਵਾਇਲੈਂਸ ਤੇ ਫਿਰ ਵੀ ਟ੍ਰੇਨ ਕੀਤਾ ਜਾ ਸਕਦਾ ਹੈ। ਮੀਡੀਏਸ਼ਨ ਟ੍ਰੇਨਿੰਗ ਤਿਆਰ ਕੀਤੀ ਜਾ ਸਕਦੀ ਹੈ। ਇਹ ਹੈ ਤੀਜਾ ਹੱਲ, ਸਾਡੀਆਂ ਰਿਸਪੌਂਸਿਬਿਲਿਟੀਜ਼ ਟੁਵਰਡ ਸਮਾਜ। ਜੇ ਤੁਹਾਡੇ ਕੋਲ ਕੋਈ ਹਿੰਸਾ ਦੀ ਵਿਕਟਿਮ ਆਏ ਤਾਂ ਉਸਦੀ ਗੱਲ ਧਿਆਨ ਨਾਲ ਸੁਣੋ, ਉਸਨੂੰ ਸੀਰੀਅਸਲੀ ਲਵੋ, ਉਸਦੀਆਂ ਗਲਤੀਆਂ ਨਾ ਕੱਢੋ। ਪੁੱਛੋ ਉਸਦੇ ਕੀ ਡਰ ਨੇ, ਕੀ ਉਹ ਸੇਫ ਹੈ, ਕੀ ਹਿਸਟਰੀ ਹੈ ਫੈਮਿਲੀ ਵਿੱਚ ਅਬਿਊਜ਼ ਦੀ, ਕਿ ਇਸ ਵਕਤ ਉਹ ਡੇਂਜਰ ਵਿੱਚ ਹੈ ਜਾਂ ਪਾਸਟ ਵਿੱਚ ਸੀ, ਕਿ ਫੈਮਿਲੀ ਸੋਸ਼ਲ ਸਪੋਰਟ ਹੈ, ਕੋਈ ਹੈ ਜਿਸ ਕੋਲ ਜਾ ਸਕੇ, ਕੀ ਗੁਰਦੁਆਰੇ ਰੁਕ ਸਕਦੀ ਹੈ, ਤੁਹਾਡੇ ਕੋਲ ਸ਼ੈਲਟਰ ਦੀ ਲੋਕੇਸ਼ਨ ਤੇ ਫੋਨ ਨੰਬਰ ਹਨ ਕਿ ਤੁਸੀਂ ਲਿਜਾ ਸਕਦੇ ਹੋ, ਏਜੰਸੀਜ਼ ਨੂੰ ਰੈਫਰ ਕਰ ਸਕਦੇ ਹੋ, ਲੀਗਲ ਹੈਲਪ ਕਿਵੇਂ ਲੈਣੀ ਹੈ ਸਿੱਖੋ, ਆਰਡਰ ਆਫ ਪ੍ਰੋਟੈਕਸ਼ਨ ਕਿਵੇਂ ਲੈਣਾ ਹੈ, ਜੇ ਬੈਟਰ ਵਾਇਲੇਟ ਕਰੇ ਤਾਂ ਪੁਲਿਸ ਬੁਲਾਣੀ ਹੈ। ਕਈ ਵਾਰੀ ਵਿਕਟਿਮਸ ਐਂਬੈਰਸ ਫੀਲ ਕਰਦੇ ਨੇ, ਪੂਰੀ ਇਨਫੋਰਮੇਸ਼ਨ ਨਹੀਂ ਦਿੰਦੇ, ਬੈਟਰਸ ਨੂੰ ਬਚਾਉਂਦੇ ਹਨ, ਆਪਣੀਆਂ ਇੰਜਰੀਜ਼ ਦੀ ਪਰਵਾਹ ਨਹੀਂ ਕਰਦੇ, ਝੂਠ ਬੋਲਦੇ ਨੇ, ਮੈਂ ਡਿੱਗ ਪਈ ਸੀ, ਫਰਨੀਚਰ ਵਿੱਚ ਟਕਰਾ ਗਈ ਸੀ। ਖੁਦ ਬੈਟਰ ਡਿਫੈਂਸਿਵ ਐਂਗਰੀ ਹੋ ਜਾਂਦੇ ਨੇ, ਥ੍ਰੈਟਨ ਕਰਦੇ ਨੇ। ਜੇ ਇਕੱਠੇ ਮਿਲੋ ਤਾਂ ਵਿਕਟਿਮ ਦੇ ਬਿਹਾਫ ਤੇ ਆਨਸਰ ਕਰਦੇ ਨੇ, ਉਸਨੂੰ ਬੋਲਣ ਨਹੀਂ ਦਿੰਦੇ, ਵਿਕਟਿਮ ਨੂੰ ਪ੍ਰੋਟੈਕਟ ਕਰਨ ਦੇ ਨਾਂ ਤੇ ਕੰਟਰੋਲ ਕਰਦੇ ਨੇ, ਐਂਟੀ ਸੋਸ਼ਲ ਹੁੰਦੇ ਨੇ, ਵਿਕਟਿਮ ਬਾਰੇ ਕੰਸਰਨ ਨਹੀਂ ਹੁੰਦੇ, ਵਿਕਟਿਮ ਨੂੰ ਹੀ ਬਲੇਮ ਕਰਦੇ ਹਨ। ਜੇ ਵਿਕਟਿਮ ਬਹੁਤ ਡੇਂਜਰ ਵਿੱਚ ਹੈ ਤਾਂ ਬੈਟਰ ਨੂੰ ਛੱਡਣ ਲਈ ਸੇਫਟੀ ਪਲਾਨ ਬਣਾਉਣਾ ਹੋਏਗਾ, ਫੋਨ ਚੱਟ ਰੱਖਣਾ, ਨੰਬਰ ਡਿਲੀਟ ਕਰਨੇ, ਕਿਹੜੇ ਡਾਕੂਮੈਂਟ ਚਾਹੀਦੇ ਹੈ ਉਸਦੀ ਲੰਬੀ ਲਿਸਟ ਹੈ, ਡਰਾਈਵਰ ਲਾਇਸੈਂਸ, ਬਰਥ ਸਰਟੀਫਿਕੇਟ, ਇੰਸ਼ੋਰੈਂਸ ਪੇਪਰ, ਸੋਸ਼ਲ ਸਿਕਿਉਰਿਟੀ, ਜੇ ਇੰਡੀਆ ਤੇ ਆਧਾਰ ਕਾਰਡ, ਆਰਡਰ ਆਫ ਪ੍ਰੋਟੈਕਸ਼ਨ ਹੈ ਤਾਂ ਲੈਂਡਲਾਰਡ ਗੁਆਂਢੀਆਂ ਨੂੰ ਦੱਸਣਾ, ਕੀ ਸੇਫਟੀ ਮੇਜਰ ਨੇ। ਚੰਗਾ ਹੋਵੇ ਜੇ ਤੁਸੀਂ ਕਿਸੇ ਏਜੰਸੀ ਨਾਲ ਵਿਕਟਿਮ ਦਾ ਸੰਪਰਕ ਕਰਾ ਦਿਓ ਤਾਂ ਕਿ ਉਹ ਤੁਹਾਨੂੰ ਗਾਈਡ ਕਰ ਸਕਣ। Let me tell you ਵਿਕਟਿਮ ਨੂੰ ਕੀ ਕਹਿਣਾ। ਪਹਿਲਾ, ਕੋਈ ਵੀ ਅਬਿਊਜ਼ ਡਿਜ਼ਰਵ ਨਹੀਂ ਕਰਦਾ। ਦੂਜਾ, ਇੱਕ ਬੰਦਾ ਦੂਜੇ ਦੇ ਵਾਇਲੈਂਸ ਦਾ ਕਾਰਨ ਨਹੀਂ ਹੁੰਦਾ। ਤੀਜਾ, ਤੁਸੀਂ ਇਕੱਲੇ ਨਹੀਂ। ਚੌਥਾ, ਪੁਸ਼ ਕਰਨਾ, ਚਪੇੜ ਮਾਰਨੀ, ਇਹ ਸਭ ਕ੍ਰਾਈਮ ਹੈ। ਪੰਜਵਾਂ, ਹਰ ਫੈਮਿਲੀ ਵਿੱਚ ਕਨਫਲਿਕਟਸ ਹੁੰਦੇ ਹਨ ਪਰ ਵਾਇਲੈਂਸ ਚੋਇਸ ਹੈ। ਛੇਵਾਂ, ਦਾ ਬੈਟਰ ਮਾਰਨ ਵਾਲਾ ਰਿਸਪੌਂਸਿਬਲ ਹੈ ਤੇ ਉਸਨੂੰ ਹੈਲਪ ਦੀ ਲੋੜ ਹੈ। ਸੱਤਵਾਂ, ਤੁਸੀਂ ਬੁਰੇ ਨਹੀਂ।
अठवां भावें पीती होवे ड्रग लई होवे क्राइम घटदा नहीं एक्सक्यूज नहीं हर कोई पी के नहीं मरदा नौवां ए क्राइम है मैं अल-अनान तो 3 C's लईयां ने विक्टिम नु कहो हिंसा you didn't cause it you cannot control it and you cannot cure it we can control our reactions but not other people's choices ਕਈ ਵਾਰੀ ਅਸੀਂ ਅਲਕੋਹਲ ਕੇ ਹਸਬੰਡ ਦਾ ਫਾਦਰ ਉਸ ਨੂੰ ਮਾਰਦਾ ਸੀ ਉਸ ਨੂੰ ਬਲੇਮ ਕਰਕੇ ਹਿੰਸਾ ਨੂੰ ਐਕਸਕਿਊਜ਼ ਕਰਦੇ ਹਾਂ most of the ਪ੍ਰਚਾਰਕ think or even ਸੰਗਤ ਦੇ ਮੈਂਬਰਸ ਤੇ ਤੁਹਾਡੇ ਵਿੱਚੋਂ ਵੀ ਕਿੰਨੇ ਸੋਚਦੇ ਨੇ ਕਿ ਉਹ ਦੋਨੋਂ ਪਾਰਟਨਰ ਨਾਲ ਬੈਠ ਕੇ ਗੱਲ ਕਰਨਗੇ ਤੇ ਅਬਿਊਜ਼ ਬੰਦ ਕਰਾ ਦੇਣਗੇ but active abuse situation which marital counseling नहीं हो सकती first the abuse has to stop लोग ज्यादातर victim ਨੂੰ ਸਹਿਣ ਲਈ ਤੂੰ ਚੁੱਪ ਰਹਿ ਜੋ ਕਰਦਾ ਹੈ ਕਰਨ ਦੀ ਐਡਵਾਈਸ ਦਿੰਦੇ ਨੇ ਜਾਂ ਅਰਦਾਸ ਬਾਣੀ ਪੜਨ ਲਈ ਕਹਿ ਦਿੰਦੇ ਨੇ I want you to know ਕਿ ਜਿੱਥੇ ਪਾਵਰ ਕੰਟਰੋਲ ਦਾ ਇਸ਼ੂ ਹੈ ਉਹ ਮਾਮਲਾ ਹੀ ਵੱਖਰਾ ਹੋ ਜਾਂਦਾ ਹੈ as a therapist ਜਿੱਥੇ financial issues in-laws issue ਇੱਥੋਂ ਤੱਕ ਕਿ ਜਿੱਥੇ affair ਵੀ ਸੀ I try to save patients' marriages, but ਜੇ ਇੱਕ partner ਦੂਜੇ ਨੂੰ ਮਾਰਦਾ ਹੋਵੇ constantly humiliate, embarrass, hurt ਕਰਦਾ ਹੋਵੇ ਤਾਂ ਉਸ ਨੂੰ ਮੋੜ ਕੇ respect, kindness, ਦਿਲੋਂ ਮੁਹੱਬਤ, sincere apology ਸਿਖਾਣੀ ਆਸਾਨ ਨਹੀਂ ਬਹੁਤ ਵੱਡਾ commitment ਚਾਹੀਦਾ ਹੈ change ਕਰਨ ਲਈ ਆਓ ਵੇਖੀਏ ਗੁਰਦੁਆਰਿਆਂ ਨੂੰ ਕੀ ਕਰਨਾ ਚਾਹੀਦਾ ਹੈ ਵੀਰ ਜੀ ਤੁਸੀਂ ਅਗਲੇ ਸਲਾਈਡ ਕਰ ਦਿਓ There should be training for committees, sevadars and granthis, posters, images to educate Sangat about safety, workshop on domestic violence in Khalsa school for students and teachers, Gurdwara constitution with steps लिख जान के victim ਨੂੰ ਕਿਵੇਂ ਮਦਦ ਕਰਨੀ ਹੈ ਤੇ ਕੀ protocol ਹੈ Make a public commitment to Sangat to share resources for the safety. ਜੇ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਈ ਤਾਂ ਕਿਉਂ ਨਹੀਂ ਆਈ 1 in 3 women experiences family violence Please post National Domestic Violence Hotline number, Sikh Family Center numbers in bulletin board and in ladies' room. Posters banao, be a volunteer. Be an advocate with police department, district attorney's office. Victim may need translation services, legal aid, crisis counseling, ongoing counseling. Immigration information might be needed. Attend meetings, trainings, and events on domestic violence awareness. Have speakers come to speak in Gurdwara. Sikh Family Center, जो कैलिफोर्निया ਵਿੱਚ ਹੈ ਇੱਕ ਰਿਸੋਰਸ ਗਾਈਡ ਤਿਆਰ ਕੀਤੀ ਹੈ ਉਹ ਗੁਰਦੁਆਰਿਆਂ ਨੂੰ ਇੱਕ ਚਿੱਠੀ ਲਿਖੀ ਹੈ ਉਸ ਦਾ ਮੈਂ ਇੱਕ ਸੈਂਪਲ ਤੁਹਾਨੂੰ ਇਸ ਵੱਲ ਧਿਆਨ ਦਿੱਤਾ ਜਾਏ ਬੇਸਿਕਲੀ ਇਹ ਕਹਿੰਦਾ ਹੈ ਕਿ ਭਈ ਇੰਨੀ ਪ੍ਰੈਵਲੈਂਸ ਹੈ ਤੇ ਵੀ ਸ਼ੁਡ ਡੂ ਸਮਥਿੰਗ ਐਂਡ ਗੁਰਦੁਆਰਿਆਂ ਨੂੰ ਕੁਝ ਕਰਨਾ ਚਾਹੀਦਾ ਹੈ ਅਗਲੀ ਸਲਾਈਡ ਸਾਰੀ ਗੁਰਦੁਆਰਾ ਕਮੇਟੀ ਨੂੰ ਅਗਰੀ ਕਰਨਾ ਚਾਹੀਦਾ ਹੈ ਕਿ ਕੀ ਪ੍ਰੋਟੋਕਾਲ ਹੋਵੇਗਾ ਜੇ ਕੋਈ ਸੰਗਤ ਦਾ ਮੈਂਬਰ ਹੈਲਪ ਮੰਗੇ ਇਹ ਪ੍ਰੋਟੋਕਾਲ ਸੇਮ ਰਵੇ ਭਾਵੇਂ ਹਰ ਸਾਲ ਕਮੇਟੀ ਬਦਲੇ ਕਿਸੇ ਵਿਕਟਿਮ ਦਾ ਹੋਰ ਨੁਕਸਾਨ ਹਾਰਮ ਨਾ ਹੋਵੇ ਵਿਕਟਿਮਸ ਤਾਂ ਵਨਰੇਬਲ ਹੁੰਦੇ ਹਨ ਕਿਸੇ ਨੂੰ ਐਵੇਂ ਨਿਰਾਸ਼ ਤੁਸੀਂ ਭਾਵੇਂ ਬੈਟਰ ਨੂੰ ਜਾਣਦੇ ਹੋਵੋ ਵਾਇਲੈਂਸ ਐਕਸਕਿਊਜ਼ ਨਾ ਕਰੋ ਤੁਸੀਂ ਸਿੱਖ ਫੈਮਿਲੀ ਸੈਂਟਰ ਜਾਂ ਲੋਕਲ ਏਜੰਸੀਜ਼ ਨੂੰ ਰਿਫਰ ਕਰੋ ਜਿੱਥੇ ਪ੍ਰੋਫੈਸ਼ਨਲਸ ਮਦਦ ਕਰ ਸਕੇ ਜੇ ਬੈਟਰ ਮਦਦ ਮੰਗੇ ਉਸ ਨੂੰ ਵੀ ਰਿਫਰ ਕਰੋ ਹੋ ਸਕਦਾ ਹੈ ਉਸ ਨੂੰ ਵੀ ਮਦਦ ਚਾਹੀਦੀ ਹੈ ਪਰ ਇਕੱਠੇ ਰਿਫਰ ਨਾ ਕਰੋ ਕਈ ਬੈਟਰ ਉਸ ਵੇਲੇ ਪ੍ਰੋਮਿਸ ਕਰਦੇ ਨੇ ਕਿ ਉਹ ਬਦਲ ਜਾਣਗੇ ਤਾਂ ਕਿ ਵਿਕਟਮ ਨਾਲ ਰਹੇ ਉਹ ਡੇਂਜਰਸ ਵੀ ਹੋ ਸਕਦਾ ਹੈ ਗਾਈਡਿੰਗ ਪ੍ਰਿੰਸੀਪਲ ਇਜ਼ ਡੂ ਨੋ ਹਾਰਮ ਇਹ ਨਾ ਕਹੋ ਤੁਹਾਨੂੰ ਨਹੀਂ ਪਤਾ ਕੀ ਕਰਨਾ ਚਾਹੀਦਾ ਹੈ ਇਹ ਕਦੀ ਨਾ ਕਹੋ ਕਿ ਤੁਸੀਂ ਵਿਕਟਮ ਨੂੰ ਬਿਲੀਵ ਨਹੀਂ ਕਰਦੇ ਬਿਨਾਂ ਪਰਮਿਸ਼ਨ ਦੇ ਅਗਲੀ ਸਲਾਈਡ ਕਰ ਦਿਓ ਬਿਨਾਂ ਪਰਮਿਸ਼ਨ ਦੇ ਕਿਸੇ ਹੋਰ ਨੂੰ ਨਾ ਦੱਸੋ ਇਹ ਨਾ ਕਹੋ ਕਿ ਤੁਸੀਂ ਮਾਰਨ ਵੇਲੇ ਤੁਹਾਡੇ ਨਾਲ ਗੱਲ ਕਰਕੇ ਵਾਇਲੈਂਸ ਸਟਾਪ ਕਰਾ ਦਿਓਗੇ ਹੋ ਸਕਦਾ ਹੈ ਉਹ ਹੋਰ ਭੜਕ ਜਾਵੇ ਉਹਨਾਂ ਨੂੰ ਇਹ ਕਦੀ ਨਾ ਕਹੋ ਕਿ ਇਹ ਵਿਕਟਮ ਦੀ ਗਲਤੀ ਹੈ ਕਿ ਵਾਇਲੈਂਸ ਹੋ ਰਹੀ ਹੈ ਇੰਸਟੈਡ ਕਹੋ ਕਿ ਇਹ ਸੀਰੀਅਸ ਹੈ ਡੇਂਜਰਸ ਸਿਚੁਏਸ਼ਨ ਹੈ ਮੈਂ ਕੁਝ ਰਿਸੋਰਸਿਸ ਰਿਫਰਲਸ ਇਨਫੋਰਮੇਸ਼ਨ ਦਿੰਦਾ ਹਾਂ ਤੁਸੀਂ ਇਕੱਲੇ ਨਹੀਂ ਵਾਹਿਗੁਰੂ ਤੁਹਾਡੇ ਨਾਲ ਹੈ ਐਸੇ ਲੋਕ ਹਨ ਜਿਹੜੇ ਤੁਹਾਨੂੰ ਮਦਦ ਕਰ ਸਕਦੇ ਹਨ ਉਹਨਾਂ ਨੂੰ ਬਿਲੀਵ ਕਰਕੇ ਐਮਪਾਵਰ ਕਰਨਾ ਸਾਡਾ ਉਦੇਸ਼ ਹੈ ਕਈ ਲੋਕ ਡਰਦੇ ਨੇ ਅਕਿਊਜ਼ ਕਰਦੇ ਨੇ ਅਸੀਂ ਫੈਮਿਲੀਜ਼ ਤੋੜ ਰਹੇ ਹਾਂ ਅਸੀਂ ਤਾਂ ਬੈਟਰ ਨੂੰ ਵੀ ਮਦਦ ਦੇਣੀ ਹੈ ਐਂਗਰ ਮੈਨੇਜਮੈਂਟ ਸੈਲਫ ਹੈਲਪ ਗਰੁੱਪਸ ਦੇ ਹੈਲਪ
ਉਹਨਾਂ ਨੂੰ ਉਹਨਾਂ ਦੇ ਫਰਜ਼ਾਂ ਤੋਂ ਜਾਣੂ ਕਰਾਓ, ਉਹਨਾਂ ਨੂੰ ਹੈਲਦੀ ਰਿਲੇਸ਼ਨਸ਼ਿਪ ਬਾਰੇ, ਬਾਉਂਡਰੀ ਸੈਟਿੰਗ ਬਾਰੇ ਸਿਖਾਓ। ਤੁਸੀਂ ਭੈਣੋ ਭਰਾਵੋ ਐਡਵੋਕੇਟ ਬਣੋ, ਵਾਲੰਟੀਅਰ ਕਰੋ, ਡੋਨੇਟ ਕਰੋ, ਐਮਰਜੈਂਸੀ ਮੈਡੀਕਲ ਹੈਲਥ ਲਈ, ਵਿਕਟਮ ਲਈ ਸੇਫ ਹੋਟਲ ਮੋਟਲ ਭੇਜਣ ਲਈ, ਲੀਗਲ ਫੀਸ ਲਈ ਪੈਸਿਆਂ ਦੀ ਜ਼ਰੂਰਤ ਹੈ, ਏਜੰਸੀਜ਼ ਨੂੰ ਡੋਨੇਟ ਕਰੋ। ਹੈਲਪਲਾਈਨਸ ਵਰਕ, ਪ੍ਰੀਵੈਂਸ਼ਨ ਵਰਕਸ, ਇਟ ਇਜ਼ ਐਵੀਡੈਂਸ ਬੇਸਡ। ਤੁਸੀਂ ਆਪਣੇ ਨੇਬਰਹੁੱਡ ਦੇ ਰਿਸੋਰਸਿਸ ਲੱਭ ਕੇ ਗੁਰਦੁਆਰਿਆਂ ਦੀ ਕਮੇਟੀਜ਼ ਨੂੰ ਦਿਓ, ਗੱਲਬਾਤ ਕਰੋ, ਪੋਸਟਰਸ ਬਣਾਓ, ਲਗਾਓ ਗੁਰਦੁਆਰੇ ਵਿੱਚ। ਮੈਂ ਆਦਮੀਆਂ ਨੂੰ ਕਹਾਂਗੀ ਕਿ ਉਹ ਗੁਰਦੁਆਰਿਆਂ ਕਮੇਟੀਜ਼ ਨੂੰ ਅਪਰੋਚ ਕਰਨ। ਬੀਬੀਆਂ ਦੀ ਗੱਲਾਂ ਕਮੇਟੀਆਂ ਨਹੀਂ ਵੀ ਸੁਣਦੀਆਂ, ਬੀਬੀਆਂ ਦੇ ਨਾਲ ਚਲੇ ਜਾਓ। ਅਗਲੀ ਸਲਾਈਡ ਜੀ। ਮੈਂ ਰਿਸੋਰਸ ਕੁਝ ਲਿਖੇ ਨੇ ਇੱਥੇ। USA ਵਿੱਚ ਹਟਲਾਈਨ ਹੈ ਡੋਮੈਸਟਿਕ ਵਾਇਲੈਂਸ, ਦੈਟਸ ਫॉर ਹੋਲ USA। ਜੇ ਬੰਦਾ ਨਹੀਂ ਗੱਲ ਕਰ ਸਕਦਾ ਤੇ ਉਹ ਟੈਕਸਟ ਕਰ ਸਕਦਾ ਹੈ। ਫਿਰ Sikh Family Center, that also is nationwide, but of course it's not like hotline ke police aa jayegi. They are there for counseling and guiding. They can give you guys training. I strongly recommend that you contact them and note down these numbers and get training. ਉਹ ਗੁਰਦੁਆਰਿਆਂ ਨੂੰ ਕੰਟੈਕਟ ਕਰ ਸਕਦੇ ਆ, ਉਹਨਾਂ ਤੋਂ ਟ੍ਰੇਨਿੰਗ ਲੈ ਕੇ ਤੁਸੀਂ ਗੁਰਦੁਆਰੇ training de sakte ho. Fir there are a lot of agencies in different areas. I mentioned some. Women helpline number 181 is in India. Eh ho sakta hai ki general rape वगैरह वास्ता भी होवे। Men's helpline. फिर मैं देखा कि किन अलग-अलग states which Maharashtra, which Karnataka, different states have different helpline numbers. Different organizations volunteer help ਕਰਦੀਆਂ ਨੇ। ਕੈਨੇਡਾ ਵਿੱਚ ਵੀ ਕੁਝ ਏਰੀਆ ਵਿੱਚ ਇਹੀ ਨੰਬਰ ਜਿਹੜਾ ਉੱਪਰਲਾ USA ਦਾ ਹੈ ਚੱਲਦਾ ਹੈ, ਪਰ ਵੈਨਕੂਵਰ ਵਗੈਰਾ ਡਿਫਰੈਂਟ ਹੌਟਲਾਈਨ ਨੰਬਰਸ ਨੇ। ਪਲੀਜ਼ ਫਾਈਂਡ them। ਮੇਰੀ ਤੁਹਾਨੂੰ ਸਭ ਨੂੰ ਅਪੀਲ ਹੈ, ਪਲੀਜ਼ ਟੇਕ ਇਟ ਐਜ਼ ਅ ਹੋਮਵਰਕ, each one of you, please find domestic violence hotline numbers for your area, shelter, anger management group। ਇਹਨਾਂ ਲਈ ਤੁਸੀਂ ਗੂਗਲ ਕਰੋ। Police department can tell you anger management group. Ask mental health centers for resources and give that information to your Gurdwara committee. ਹੁਣ ਤੁਸੀਂ ਨਿਰਣਾ ਕਰਨਾ ਹੈ ਕਿ ਘਰੇਲੂ ਇਨਸਾਨ ਨੂੰ ਨਾਰਮਲ ਅਨਬਨ ਕਰਾਰ ਕਰਨਾ ਹੈ। ਇਸ ਬਾਰੇ ਚੁੱਪ ਰਹਿਣਾ ਹੈ ਕਿ ਕੁਝ ਕਰਨ ਦਾ ਸਾਡਾ ਫਰਜ਼ ਹੈ। ਮੈਂ ਕੁਝ ਕੇਸਿਸ ਯਾਦ ਕਰਾਵਾਂ। OJ ਸਿੰਪਸਨ ਨੇ ਆਪਣੀ ਫਾਰਮਰ ਵਾਈਫ ਨਿਕੋਲ ਨੂੰ ਬਾਰ-ਬਾਰ ਸਟੈਬ ਕਰਕੇ ਮਾਰਿਆ ਕਿ ਜੇ ਮੇਰੇ ਨਾਲ ਤੂੰ ਨਹੀਂ ਰਹਿਣਾ ਤੈਨੂੰ ਜੀਣ ਦਾ ਅਧਿਕਾਰ ਹੀ ਨਹੀਂ। ਚਾਰਲਸ ਰੌਥਨਬਰਗ ਆਪਣੇ 6 ਸਾਲ ਦੇ ਬੱਚੇ ਨੂੰ ਅੱਗ ਲਾ ਦਿੱਤੀ ਕਿ if I can't have the custody, nobody else can। ਬੱਚੇ ਦੀ 90% ਬਾਡੀ ਬਰਨ ਹੋ ਗਈ। ਬਹੁਤ ਸਰਜਰੀਜ਼ ਹੋਈਆਂ। ਇਸ ਤੇ ਮੂਵੀ ਵੀ ਬਣੀ ਸੀ, ਡੇਵਿਡ। ਬੁੱਕ ਹੈ ਵਰਲਡ ਵਿਦਆਊਟ ਟੀਅਰਸ। ਥਰਡ, ਫ੍ਰਾਂਸਿਨ ਹਿਊਜ਼ 10 ਸਾਲ ਹਸਬੈਂਡ ਤੋਂ ਅਬਿਊਜ਼ ਸਿਆ। ਇੱਕ ਵਾਰੀ ਜਦੋਂ ਹਸਬੈਂਡ ਦੇ ਰੇਪ ਕਰਕੇ ਪਾਸ ਆਊਟ ਹੋਣ ਤੇ ਉਸਨੇ ਹਸਬੈਂਡ ਨੂੰ ਅੱਗ ਲਾ ਦਿੱਤੀ। ਇਸ ਤੇ ਮੂਵੀ ਬਣੀ ਸੀ ਬਰਨਿੰਗ ਬੈਡ ਤੇ ਉਸਨੂੰ ਬਰੀ ਕਰ ਦਿੱਤਾ ਗਿਆ ਸੀ। ਚੌਥਾ, ਇੰਡੀਆ ਮੈਨੂੰ ਯਾਦ ਹੈ ਮੈਂ 95 ਵਿੱਚ ਗਈ ਸੀ ਤੇ ਇੱਕ ਪੋਲੀਟੀਸ਼ੀਅਨ ਸੁਸ਼ੀਲ ਸ਼ਰਮਾ ਨੇ ਆਪਣੀ ਵਾਈਫ ਨੂੰ ਨੈਨਾ ਸਾਨੀ ਸੀ ਸ਼ੂਟ ਕੀਤਾ ਤੇ ਫਿਰ ਉਸੇ ਟੁਕੜੇ ਕਰਕੇ ਆਪਣੇ ਰੈਸਟੋਰੈਂਟ ਵਿੱਚ ਤੰਦੂਰ ਵਿੱਚ ਜਲਾ ਦਿੱਤਾ। ਫਿਰ ਹੁਣੇ ਰੀਸੈਂਟਲੀ 22 ਵਿੱਚ ਇੱਕ ਹੋਰ ਇਸ ਤਰ੍ਹਾਂ ਅਫਤਾਬ ਅਮੀਨ ਪੂਨਾ ਵਾਲਾ ਨੇ ਵੀ ਇਸ ਤਰ੍ਹਾਂ ਹੀ ਡਿਟੋ ਕੀਤਾ। ਹੋਰ ਰੋਜ਼ ਕਿੰਨੀਆਂ ਮਰਦੀਆਂ ਨੇ, ਕਿੰਨੀਆਂ ਕੀ ਦੱਸਿਆ ਜਾਏ। ਅਲਬਨੀ ਵਿੱਚ ਕੋਈ ਸਾਲ ਪਹਿਲੇ ਹੀ ਸਿੱਖ ਨੇ ਵਾਈਫ ਦੀ ਮਾਂ ਬੱਚੀ ਨੂੰ ਸ਼ੂਟ ਕਰ ਦਿੱਤਾ। ਵਾਈਫ ਕਿਸ ਤਰ੍ਹਾਂ ਬਚ ਗਈ। ਇੱਥੇ ਨਿਊ ਜਰਸੀ ਵਿੱਚ ਔਰਤ ਨੇ ਪੱਖੇ ਤੋਂ ਆਪਣੇ ਆਪ ਨੂੰ ਸੁਸਾਈਡ ਕਰ ਲਿਆ because of this. I can add so many examples about Sikhs from Sangat, my clients, my personal experiences as a mental health therapist, but it will take a long time. Actually, that would have been something, but that would have meant taking ugly meeting that time, and I didn't dare do that. ਦੂਜੇ ਪਾਸੇ ਕਈ ਔਰਤਾਂ ਡਾਵਰੀ ਮੰਗਣ ਦੇ, ਮਾਰਨ ਦੇ ਝੂਠੇ ਇਲਜ਼ਾਮ ਲਗਾਉਂਦੀਆਂ ਨੇ। ਕਈ ਔਰਤਾਂ ਕਿ ਹਸਬੈਂਡ ਬੱਚਿਆਂ ਨੂੰ ਸੈਕਸ਼ੂਅਲ ਅਬਿਊਜ਼ ਕਰਦਾ ਹੈ, ਝੂਠੇ ਇਲਜ਼ਾਮ ਲਗਾਉਂਦੀਆਂ ਨੇ।
अजकल इस तरह केस करके थ्रेटन करके ब्लैकमेल करके हस्बैंड की प्रॉपर्टी उसके पेरेंट्स की प्रॉपर्टी ते कब्जा करना चाहदियां ने उन इन्हां झूठे इल्जामां करके कई आदमी जेलों में भेजे जाते हैं इंडिया लीगल सिस्टम विच केस कदी खत्म ही नहीं होंदे अगली अगली डेट ते पा दिते जाते हैं ते बंदे बेलोड़ी सजा भुगत रहे हैं वकीलों दी फीसां ते लखां करोड़ां बर्बाद हो रहे हैं ईवन जजिस वकील इस बारे जागरूक नहीं या कुछ करना नहीं चाहते मैं तुहानू हुण एक्चुअल रियल केस का क्लिप दिखाना चाहनी हाँ वीर जी एमपी वीर जी, बीबी का नाम से मनदीप कौर 2022 दी यूट्यूब ते है वीर जी दिखा पा रहे हो ਸਾਲਾਂ ਤੋਂ ਮੈਂ ਇਹਨੂੰ ਇਹਦੀ ਕੁੱਟ ਨੂੰ ਸਾਰਾ ਕੁਝ ਬਰਦਾਸ਼ਤ ਕਰਨ ਲਈ ਸੀ ਕਿ ਚੱਲ ਕੋਈ ਨਹੀਂ ਇੱਕ ਦਿਨ ਸੁਧਰ ਜਾਊਗਾ ਇੱਕ ਦਿਨ ਸੁਧਰ ਜਾਊਗਾ ਪਰ ਨਹੀਂ 8 ਸਾਲਾਂ ਤੋਂ ਮੈਨੂੰ ਮਾਰਨ ਦਿਆ ਮੈਂ ਆਪਣਾ ਬੈਸਟ ਟਰਾਈ ਕੀਤਾ ਕੁੱਟ ਨਹੀਂ ਖਾਦੀ ਜਾਂਦੀ ਰੋਜ਼ ਰੋਜ਼ ਕਦੇ ਅੰਜਲੀ ਨਾਲ ਕਦੇ ਪੂਜਾ ਨਾਲ ਕਦੇ ਮੀਨਾ ਨਾਲ ਚਲੋ ਕੋਈ ਗੱਲ ਨਹੀਂ ਹਨਾ ਵੈਸੇ ਆਪਾਂ ਇੱਥੇ ਆ ਗਏ ਇੱਥੇ ਆ ਕੇ ਮੈਨੂੰ ਰੋਜ਼ ਮਾਰਨਾ ਸ਼ਰਾਬ ਪੀ ਕੇ ਜਾਂ ਬਿਨਾਂ ਪੀਤੇ ਮਾਰਨਾ ਉੱਪਰੋਂ ਦੂਜੀ ਜਨਾਨੀ ਦੇ ਨਾਲ ਰਹਿਣਾ ਮੈਨੂੰ 5 ਦਿਨ ਨੇ ਟਰੱਕ ਦੇ ਵਿੱਚ ਕਿਡਨੈਪ ਰੱਖਿਆ ਮੈਨੂੰ ਬਹੁਤ ਮਾਰਿਆ ਐਂਡ 'ਚ ਮੇਰੇ ਡੈਡੀ ਨੇ ਸੋਚਿਆ ਕਿ ਚੱਲ ਕੁਝ ਪੁਲਿਸ ਕੇਸ ਵਗੈਰਾ ਕਰ ਦੋ ਉਹ ਹੋਇਆ ਉਸ ਤੋਂ ਬਾਅਦ ਵਿੱਚ ਉਦੋਂ ਮੈਨੂੰ ਹੱਥ ਜੋੜਨ ਲੱਗ ਗਿਆ ਕਿ ਮੈਨੂੰ ਬਚਾ ਲਾ ਮੈਂ ਬਚਾ ਲਿਆ ਮੈਂ ਸਾਰਾ ਕੁਝ ਸਹੀ ਕਰਨ ਦੀ ਕੋਸ਼ਿਸ਼ ਕੀਤੀ ਪਰ ਮੇਰੀ ਸੱਸ ਤੇ ਸਹੁਰਾ ਕੁਝ ਵੀ ਠੀਕ ਨਹੀਂ ਹੋਣ ਦਿੰਦੇ ਸਾਰਿਆਂ ਨੂੰ ਰੱਬ ਦੇਖੂਗਾ ਮੈਂ ਨਹੀਂ ਕਿਸੇ ਨੂੰ ਵੀ ਕੁਝ ਕਹਿੰਦੀ ਪਰ ਸਾਰਿਆਂ ਨੂੰ ਰੱਬ ਦੇਖੂਗਾ ਕਿਉਂਕਿ ਮੈਨੂੰ ਮਰਨ ਤੇ ਮਜਬੂਰ ਕਰ ਦਿੱਤਾ ਤੁਸੀਂ ਸਾਰਿਆਂ ਨੇ ਮਿਲ ਕੇ ਮੈਨੂੰ ਮੇਰੇ ਬੱਚੇ ਛੱਡ ਕੇ ਜਾਣੇ ਪੈਂਦੇ ਆ For more informative videos like this, keep watching India Today News Mo. ਕੀ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਸ ਵੀਰ ਜੀ ਰਿਕਾਰਡ ਕੀ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਸਨੇ ਕਿੰਨਾ ਹੈਲਪਲੈਸ ਹੋਪਲੈਸ ਫੀਲ ਕੀਤਾ ਹੋਵੇਗਾ ਕਿ ਕੋਈ ਮਦਦ ਨਹੀਂ ਕਰ ਸਕਦਾ ਕੋਈ ਚੇਂਜ ਨਹੀਂ ਹੋਣਾ ਕੋਈ ਕੇਅਰ ਨਹੀਂ ਕਰਦਾ ਆਪਣੀਆਂ ਬੇਟੀਆਂ ਨੂੰ ਛੱਡ ਗਈ ਕੀ ਤੁਸੀਂ ਸੋਚਦੇ ਹੋ ਕਿ ਇਸ ਬੰਦੇ ਨਾਲ ਬੈਠ ਕੇ ਤੁਸੀਂ ਹਿੰਸਾ ਬੰਦ ਕਰਾ ਸਕਦੇ ਸੀ ਇਨ-ਲਾਸ ਡਿਡਨਟ ਹੈਲਪ ਕਈ ਇਨ-ਲਾਸ ਤਾਂ ਹਿੰਸਾ ਵਧਾਉਂਦੇ ਹਨ ਤੇ ਖੁਦ ਵੀ ਕਰਦੇ ਹਨ ਤੁਹਾਡੇ ਵਿੱਚੋਂ ਕਿੰਨਿਆਂ ਦੀ ਫੀਲਿੰਗਸ ਸਟਰ ਹੋਈਆਂ ਹਨ ਜਾਂ ਇਸ ਬਾਰੇ ਜਾਂ ਕਿਸੇ ਹੋਰ ਬਾਰੇ ਕੰਸਲਟ ਕਰਨਾ ਚਾਹੁੰਦੇ ਹੋ ਤਾਂ ਅਸੀਂ ਮੀਟਿੰਗ ਤੋਂ ਬਾਅਦ ਆਪਸ ਵਿੱਚ ਗੱਲ ਕਰ ਸਕਦੇ ਹਾਂ ਆਪ ਹਰਜੀਤ ਸਿੰਘ ਵੀਰ ਜੀ ਤੋਂ ਮੇਰਾ ਨੰਬਰ ਲੈ ਸਕਦੇ ਹੋ
ਮੈਂ ਹਰਜੀਤ ਸਿੰਘ ਵੀਰ ਜੀ, ਰਾਜਾ ਸਿੰਘ ਵੀਰ ਜੀ, ਮਨਵਿੰਦਰਪਾਲ ਸਿੰਘ ਵੀਰਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਦੇ ਵਿਚਾਰ ਇੰਨੇ ਪ੍ਰੋਗਰੈਸਿਵ ਅਗਾਂਹ ਵਧੂ ਹੈ ਕਿ ਉਸ ਇਸ ਟਾਪਿਕ ਨੂੰ ਡਿਨਾਈ ਕਰਨ ਦੀ, ਲੁਕਾਉਣ ਦੀ ਬਜਾਏ ਮੈਨੂੰ ਉਸਦੇ ਹੱਲ ਲੱਭਣ ਦੀ ਸੇਵਾ ਦਿੱਤੀ। ਆਈ ਐਮ ਪ੍ਰਾਊਡ ਆਫ ਯੂ ਵੀਰੋ। ਮੈਂ ਇਸੇ ਬਹਾਨੇ ਇਹ ਪ੍ਰੈਜ਼ੈਂਟੇਸ਼ਨ ਤਿਆਰ ਕੀਤੀ ਹੈ। I am thankful to Sikh Family Center for letting me use some of their information and slides. ਅੱਜ ਅਸੀਂ ਸਿੱਖਿਆ ਕਿ ਵਿਕਟਮ ਨੂੰ ਅਰਦਾਸ ਕਰਨ ਦੀ ਕਹਿਣ ਦੇ ਨਾਲ ਅਸੀਂ ਪਹਿਲਾਂ ਆਪਣੀਆਂ ਧਾਰਨਾਵਾਂ ਬਦਲਣੀਆਂ ਨੇ। ਦੂਜਾ, ਆਪਣੇ ਆਪ ਤੋਂ ਬਾਅਦ ਬੱਚਿਆਂ ਨੂੰ, ਗ੍ਰੈਂਡ ਚਿਲਡਰਨ ਨੂੰ ਸਹੀ ਧਾਰਨਾਵਾਂ, ਵੈਲਿਊਜ਼, ਬਿਲੀਵ ਸਿਖਾਉਣੀਆਂ ਹਨ। ਗੁਰੂ ਨਾਨਕ ਦੇਵ ਜੀ ਦਾ ਇੱਕ ਓਂਕਾਰ ਦਾ ਇਕੁਐਲਿਟੀ ਦਾ ਸਿਧਾਂਤ ਸਿਖਾਉਣਾ ਹੈ। ਫਿਰ ਸਿੱਖ ਮਿਸ਼ਨਰੀ ਕਾਲਜ ਵਿੱਚ ਐਕਸਪਰਟਸ ਨੂੰ ਬੁਲਾ ਕੇ ਠੀਕ ਧਾਰਨਾਵਾਂ ਟੀਚ ਕਰਨੀਆਂ ਹਨ। ਅੱਜ ਦੇ ਲਰਨਡ ਐਕਸਪੀਰੀਐਂਸਿਸ, ਪ੍ਰਿੰਸੀਪਲਸ ਸਿਖਾਉਣੇ ਹਨ। ਫਿਰ ਅਸੀਂ ਆਪਣੇ ਏਰੀਆ ਦੇ ਰਿਸੋਰਸਿਸ ਲੱਭਣੇ ਨੇ। ਗੁਰਦੁਆਰੇ ਦੀਆਂ ਕਮੇਟੀਜ਼ ਨੂੰ ਅਪਰੋਚ ਕਰਨਾ ਹੈ, ਵਾਲੰਟੀਅਰ ਕਰਨਾ ਹੈ, ਆਪਣਾ ਟਾਈਮ, ਮਨੀ, ਸਪੋਰਟ ਨਾਲ ਵਿਕਟਿਮਸ ਦੀ ਮਦਦ ਕਰਨੀ ਹੈ। Some of you can get further training through Sikh Family Center and teach at your gurdwaras. ਕਿ ਗੁਰਦੁਆਰੇ ਸੇਫ ਹੋ ਸਕਦੇ ਹਨ, ਪਰ ਉਸ ਨਹੀਂ ਤਾਂ ਰਿਸੋਰਸ ਸੈਂਟਰ ਤਾਂ ਜ਼ਰੂਰ ਬਣਾਓ। ਪ੍ਰਚਾਰਕ ਸਟੇਜਿਸ ਤੋਂ ਇਸ ਇਸ਼ੂ ਤੇ ਬੋਲਣ, ਐਸਾ ਐਟਮੋਸਫੀਅਰ ਕ੍ਰੀਏਟ ਕਰੋ ਤੇ ਵਿਕਟਿਮ ਨੂੰ ਲੱਗੇ ਕਿ ਕੋਈ ਉਸਨੂੰ ਸਮਝੇਗਾ, ਮਦਦ ਕਰੇਗਾ ਤੇ ਤੁਹਾਡੇ ਕੋਲ ਆ ਸਕੇ ਤੇ ਇਸ ਬਾਰੇ ਗੱਲ ਕਰ ਸਕੇ। I want you to know that I believe in the sanctity of Anand Karaj. ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪ੍ਰਣ ਕਰਦੇ ਹਾਂ, ਪਰ ਇਹ ਦੋਨੋਂ ਦਾ ਪ੍ਰਣ ਹੁੰਦਾ ਹੈ, ਇੱਕ ਦਾ ਨਹੀਂ। Don't let people tell you ਕਿ ਵਿਕਟਿਮਸ ਨੂੰ ਹੱਕਾਂ ਤੋਂ ਜਾਣੂ ਕਰਾ ਕੇ ਫੈਮਿਲੀਜ਼ ਟੁੱਟਣਗੀਆਂ, ਕਿ ਵਾਈਫ ਨੂੰ ਹੀ ਸਹਿਨਸ਼ੀਲਤਾ, ਖਵਨ ਗੁਣ ਧਾਰਨ ਕਰਨਾ ਹੈ। It equally applies to men too. There is a difference between being assertive and aggressive. Assertive is ਆਪਣੇ ਹੱਕ ਲਈ honest, respectful way ਵਿੱਚ ਬੋਲਣਾ, ਕਿਸੇ ਹੋਰ ਦੇ ਹੱਕ ਤੇ ਟ੍ਰੈਂਪਲ ਨਹੀਂ ਕਰਨਾ, ਉਸਦੇ ਹੱਕ ਦੀ ਵੀ ਰਿਸਪੈਕਟ ਕਰਨੀ। Aggressive is threatening, attacking, disrespecting the other person's rights. If nothing else, please take this with you today. Domestic violence is truly a violation of human rights of another. It's not a relationship problem. It's not a communication problem. The abuse is an abuser problem. We women and men need to be safe in our relationships. How can you help? Will you help? ਕੀ ਤੁਸੀਂ ਕਹੋਗੇ ਕਿ ਮੇਰੇ ਬੱਚੇ ਆਪਣੇ ਘਰਾਂ ਵਿੱਚ ਖੁਸ਼ ਨੇ, ਹੁਣ ਅਸੀਂ ਨਾਮ ਸਿਮਰਨ ਕਰਨਾ ਹੈ, ਸਾਨੂੰ ਕਿਸੇ ਨਾਲ ਕੀ? It's not my problem, not my business. It is everybody's business. ਹਿੰਸਾ ਰੋਕੀ ਜਾ ਸਕਦੀ ਹੈ ਜੇ ਅਗਲੀ ਪੀੜ੍ਹੀ ਵਿੱਚ ਨਾ ਹੋਵੇ। ਸਾਨੂੰ ਸਾਰਿਆਂ ਨੂੰ ਇਸ ਤੇ ਕੰਮ ਕਰਨਾ ਹੋਏਗਾ। Please end the cycle of abuse. Please end the silence around it. Guru Nanak Dev Ji was an activist. Now you need to be one. ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।